7:30 चाह चू पी ली है। चलिए फ्लैट जेडे काम लिए आए ही काम कहली आए काम नहीं कह सकते कि मैं उदन जिदन छब्बी भी उदन गड्डी ली आ उदन सुहाणा साहब मत्था टेकन गया उसे मन च बैठे गल आई कि यार मैं ना ऐतवार इतने गुरु महाराज दर्शन मिले करना आना वा जा आया करना वा तो मैं सोच नहीं दिया ही तो रब ने यह सबब बनाता कि शनिवार रात को उसे घर जन गया मैं कल तो मन च पता की गल आई तो शाम का मैं सोच लिया मैं चंडीगढ़ जाना तो वे लो मैं दर्शन मिले करने वास्ते आई गया तो हूँ यार होनी 7:00-8:00 तक आप गुरु महाराज के नहा धो के पहुँच जाना तो उस बाद देखा कि माहौल बनता है। उन्होंने जो तीन जो नवे भरा जुड़े जी चैनल में करो सबसक्राइब तो लाइक करो तो ब्लॉग वेंदे वेंदे जो कोई चीज़ चंगी लगी तो कमेंट जरूर कर दे आज लै भी मित्रा आप खड़ा गए फॉर्चूनर थार लाती निशान दे को लाने का कारण तुम मैं दस देना तुम बस झूठ झड़ जाता मैंने बोलना आता नहीं कारण ये वो शीशे काले तो मैं हूँ घड़ी फिरना ही कहे गुरु महाराज दर्शन वेले करने उत्तों बाद इधर उधर भी जाना तो इतने तुम्हें पता रुखा आता शीशे काले का ना अपने उधर चल जाता ता करके आप करते फॉर्चूनर चल भी राणी चलिए फिर बाकी थार समान शिफ्ट करिए है फिर चलते हैं थार दे ती निशान मैं क्या तू लागे लगे मार गेड़ियाँ दूर ना खड़ी भी शीशे जमा ही जेड ब्लैक राणी के इन्ना नहीं है पर फिर भी जी चीज़ गलत है ना लै वे मतरा मौसम अज कद मैं कानू गल आला अज मैं है अजे कला हाँ अज मेरी गैंग नहीं हैगी कोई गैंग कर दें मैं लेट है ना जे मतलब मैं नाल दिन ठोंदा रहा यार चलिए उस चीज़ में ना बंदा लेट बड़ा आता जे आप मतलब कल कहते जाना ना तो उस चीज़ के अपना शड्यूल बड़ा सोहना सैट हो जाता जिदा मतलब हम सवेरे उठा रात भी मतलब मैं 11:30 तुरंत जे मैं नाल तैयार करता मेरी गलत नाल तैयार नहीं होना किसी ने यार रात कितने जाना वा जे वो तो धक्के धुके तैयार करके लै भी आने फिर मतलब हम सवेरे मैं उठा 7:00 है ना 6:30 उठ पाया ही तो नाल तो किसी ने उठना ही नहीं क्योंकि यार नींद बड़ी प्यारी होंगी है ना तो मैं वो चीज़ प्यारी नहीं है क्योंकि जो बंद सुपने व्डे हो ना फिर नींद सब उठ जाए आप नींदा जो डाइया प सौण का लालच मैं बड़ा घट करता उस चीज़ का मैं कोई एडा है नहीं है ना तो आपको एक चा जहा ही कि यार ऐतवार है तो गुरु महाराज के घर जाना उठ के मेरी गल नींद नहीं आई 3:30-4 तक मैं निशान गल्ला कर रहे हैं बस 2 घंटे सुता फिर निशान उठे फिरता ही तो उन्होंने उठे वेख के तो मैंने मेरी अख लगी मैं वेख्या टाइम तो मैं चल भी मित्रा चलिए आप लोए लोए चंगा तगड़ा प्रोग्राम लगता मैं इधर भी है जिदन अं गए उदन टेंट टुंट लाने डे तुम पूरा ओके रिपोर्ट करता पता नहीं है अंदर चाट की है चलिए गुरु महाराज के घर है तहन भी नाल लेके जाना मैं जेडे ब्लॉग वेखन डे है दस दे जी तहन घर बैठे दर्शन करा देने हिस्से की अरदास बेनती भी कर देनी होर दसो तुम सेवा मेरे लैक है चल भी लै यार चुक लिया सारा पहुंच गई यार फ्लैट गीजर लाता मैं थोड़ा मैं गर्म पानी नहाइए है मौसम ठंडा आ गया असल ना मैं बाले ठंडे पानी नहाने का जी नहीं करता क्योंकि मेरे के भरा होर भी बड़े होने जो एक ठंडा पानी मग पाई देना जान ही निकल जाती है ये करके मैं गीजर लाता मैं थोड़ी जी ठार भन के फिरना वा तो मौसम चेक करो मेरी जान जेडे करके मैं बालकनी आया ना व्यू दिखाने वास्ते आया जी इधर पहाड़ भी है पर दिखने नहीं इतना बहुत ज्यादा दूर है बदल करके ना जो मौसम हो गया दिख नहीं डे कल गल पे बालकनी आप
ਆਪਣੇ ਘਰੇ ਵੀ ਬਣਾ ਲਈਆਂ ਹੁਣ ਤੇ ਓਕੇ ਰਿਪੋਰਟ ਹੋ ਜਾਣਾ ਕੰਮ ਰੂਆ ਇੱਧਰ ਇੱਧਰ ਵੀ ਚੈੱਕ ਕਰੋ ਬੱਦਲ ਚੜ੍ਹਦਾ ਹੀ ਆਉਣ ਡਿਆ ਹੈ ਪਰ ਮੀਂਹ ਪੈ ਜਾਵੇ ਫਿਰ ਗੱਲ ਬਣਦੀ ਗਰਮੀ ਪਈ ਬੜੀ ਗੁਰੂਆ ਇੱਧਰ ਚੈੱਕ ਕਰੋ ਪਿੰਡ ਤਾਂ ਇੰਨੀ ਕੁ ਜ਼ਿਆਦਾ ਮੰਦੀ ਹਾਲਤ ਸੀ ਨਾ ਕਦੇ ਆਹ ਬੱਦਲ ਪਿੰਡ ਵਾਲੇ ਵੀ ਗਿਆ ਹੋਵੇ ਤਾਂ ਮੀਂਹ ਥੋੜ੍ਹਾ ਜਿਹਾ ਉੱਥੇ ਵੀ ਪੈ ਜੇ ਕਿਉਂਕਿ ਸਬਜ਼ੀਆਂ ਮੇਰੀਆਂ ਉੱਥੇ ਵੀ ਆ ਨਾ ਤਾਂ ਕਰਕੇ ਮੈਨੂੰ ਤਾਂ ਸਾਰੇ ਹੈਰਾਨ ਹੋ ਜਾਂਦੇ ਆ ਕਹਿੰਦੇ ਨਿਸ਼ਾਨ ਲੱਤੇ ਕਹਿੰਦਾ ਕਹਿੰਦਾ ਗੁਰੂ ਤੂੰ ਇਕੱਲਾ ਹੀ ਆ ਗਿਆ ਮੈਂ ਗੁਰੂ ਇਕੱਲੇ ਨੂੰ ਮੈਨੂੰ ਕੀ ਆ ਹੈ ਉਹਨੇ ਦੋ ਤਿੰਨ ਬੰਦਿਆਂ ਨੇ ਹੋਰ ਪੁੱਛ ਲਿਆ ਕਹਿੰਦੇ ਯਾਰ ਇਕੱਲਾ ਹੀ ਆ ਗਿਆ ਮੈਂ ਹਾਂ ਇਕੱਲੇ ਨੂੰ ਕੀ ਗੁਰੂ ਆ ਪਤਾ ਨਹੀਂ ਕੀ ਆ ਹੈ ਆਹ ਬਾਤ ਚੱਲ ਵੀ ਮਿੱਤਰਾ ਯਾਰ ਨਹੀਂ ਤਾਂ ਹੋ ਗਈ ਜੇ ਰੈਡੀ ਚਲੀਏ ਫਿਰ ਲੈ ਵੀ ਮਿੱਤਰਾ ਮੀਂਹ ਪੈ ਗਿਆ ਜੇ ਹੈ ਮੱਠਾ ਮੱਠਾ ਪਰ ਜਿਹੜੀ ਹੁਣ ਇਸ ਤੋਂ ਬਾਅਦ ਗਰਮੀ ਪੈਣੀ ਹੈ ਨਾ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਤੰਗ ਕਰਨੀ ਉਹਨੇ ਆਪਾਂ ਨੂੰ ਪਹਿਲਾਂ ਨਾਲੋਂ ਮੀਂਹ ਜ਼ਿਆਦਾ ਤੰਗ ਕਰਨਾ ਉਹ ਗਰਮੀ ਦੇ ਨਾਲੋਂ ਹਿਸਾਬ ਤੋਂ ਹੈਨਾ ਚੱਲ ਭਾਈ ਚਲੀਏ ਚੱਲ ਵੀ ਮਿੱਤਰੋ ਚੱਲੀਏ ਫਿਰ ਅਤੇ ਇੱਕ ਤੁਹਾਨੂੰ ਗੱਲ ਦੱਸੂੰਗਾ ਅੱਜ ਮੈਂ ਜਦੋਂ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਇੱਥੋਂ ਵਾਪਸੀ ਆਵਾਂਗੇ ਨਾ ਫਿਰ ਮੇਰੇ ਦਿਲ 'ਚ ਇੱਕ ਬੜੀ ਸੋਹਣੀ ਅੱਜ ਗੱਲ ਆਈ ਚੱਲਣ ਡਈ ਸੀ ਅਤੇ ਉਹ ਤੁਹਾਨੂੰ ਨਾਲ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ ਹੋ ਸਕਦਾ ਕਿ ਤੁਸੀਂ ਉਹ ਚੀਜ਼ ਸੁਣ ਕੇ ਜਾਂ ਉਹ ਗੱਲ ਸੁਣ ਕੇ ਤੁਸੀਂ ਮਤਲਬ ਕਿ ਤੁਹਾਡੇ ਦਿਮਾਗ 'ਚ ਉਹ ਚੀਜ਼ ਪੈ ਜੇ ਅਤੇ ਤੁਸੀਂ ਜਿਹੜਾ ਕੰਮ ਮੈਂ ਕਰਦਾ ਤੁਸੀਂ ਕਰਨ ਲੱਗ ਪਓ ਹੈ ਨਾ ਮੈਂ ਤਕਰੀਬਨ ਜਿੰਨਾ ਵੀ ਚੀਜ਼ਾਂ ਵਲੋਗਾਂ ਸ਼ੇਅਰ ਕਰਦਾ ਜਾਂ ਤੁਹਾਡੇ ਨਾਲ ਜਿੱਦਾਂ ਮਤਲਬ ਆਪਾਂ 40 ਮਿੰਟ ਦਾ ਵਲੋਗ ਬਣਾਇਆ ਜਾਂ 30 ਮਿੰਟ ਦਾ ਬਣਾਇਆ ਉਹਦੇ ਵਿੱਚ ਕੁਛ ਗੱਲਾਂ ਇਹੋ ਜਿਹੀ ਹੁੰਦੀਆਂ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਕੰਮ ਵਾਲੀਆਂ ਹੁੰਦੀਆਂ ਤੁਸੀਂ ਕਈ ਬੰਦੇ ਤਾਂ ਉਹ ਚੀਜ਼ ਨੂੰ ਕਰਕੇ ਵੇਖਣ ਵੀ ਡਏ ਆ ਤਾਂ ਉਹਨਾਂ ਨੂੰ ਫਾਇਦਾ ਵੀ ਹੋਇਆ ਇਸ ਚੀਜ਼ ਦਾ ਹੈ ਨਾ ਜਿਹੜੀ ਜਦੋਂ ਮੈਨੂੰ ਫਾਇਦਾ ਹੋਇਆ ਤਾਂ ਮੈਂ ਉਹ ਚੀਜ਼ਾਂ ਜ਼ਰੂਰ ਸ਼ੇਅਰ ਕਰ ਦਿੰਦਾ ਕਿ ਜਿਹੜੇ ਭਰਾ ਮੈਨੂੰ ਵੇਖਦੇ ਉਹਨਾਂ ਨੂੰ ਕਿਤੇ ਨਾ ਕਿਤੇ ਉਸ ਚੀਜ਼ ਦਾ ਫਾਇਦਾ ਜ਼ਰੂਰ ਹੋਵੇ ਅਤੇ ਅੱਜ ਵੀ ਇੱਕ ਬੜੀ ਸੋਹਣੀ ਗੱਲ ਆ ਉਹ ਗੱਲ ਇੱਕ ਹਿੰਟ ਦੇਣਾ ਤੁਹਾਨੂੰ ਅਤੇ ਉਹ ਚੀਜ਼ ਤੋਂ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਜਾਣਾ ਜੇ ਉਹ ਚੀਜ਼ ਤੁਸੀਂ ਬਾਕੀ ਕਰਕੇ ਵੇਖ ਲਿਓ ਤੁਹਾਨੂੰ ਆਪੇ ਦਾ ਰਿਜ਼ਲਟ ਮਿਲ ਜਾਊਗਾ ਚਲੋ ਫਿਰ ਚੱਲੀਏ ਗੁਰੂ ਮਹਾਰਾਜ ਦਰਸ਼ਨ ਵੇਲੇ ਕਰੀਏ ਫਿਰ ਕੁਛ ਖਾਂਦੇ ਪੀਂਦੇ ਹਾਂ ਅਤੇ ਫਿਰ ਫਲੈਟ ਆ ਕੇ ਅਤੇ ਕੁਛ ਕਿਤਾਬਾਂ ਮੈਂ ਪੜ੍ਹਦਾ ਨਾ ਅਤੇ ਜੇ ਕਿਸੇ ਨੇ ਉਹ ਚੀਜ਼ ਪੜ੍ਹਨੀ ਚਾਹੇ ਦੱਸਿਓ ਅਤੇ ਤੁਹਾਡੇ ਨਾਲ ਉਹ ਚੀਜ਼ ਮੈਂ ਜ਼ਰੂਰ ਸ਼ੇਅਰ ਕਰੂੰਗਾ ਅਤੇ ਤੁਸੀਂ ਵੀ ਉਹ ਚੀਜ਼ ਪੜ੍ਹ ਕੇ ਵੇਖ ਲਿਓ ਕਿਉਂਕਿ ਇਹ ਚੀਜ਼ਾਂ ਤੋਂ ਕੋਈ ਨਾ ਕੋਈ ਸਿੱਖਣ ਨੂੰ ਮਿਲਦਾ ਪਹਿਲਾਂ ਜਦੋਂ ਅਸੀਂ ਨਿੱਕਾ ਨਾ ਸੀ ਨਾ ਜਦੋਂ ਕਈ ਨਾ ਕਿਸੇ ਕੋਲ ਸੁਣਨਾ ਕਿ ਯਾਰ ਕਿਤਾਬਾਂ ਪੜ੍ਹਿਆ ਕਰੋ ਵਧੀਆ ਹੁੰਦੀਆਂ ਵਾ ਅਤੇ ਮੈਂ ਆਖਣਾ ਯਾਰ ਐਵੇਂ ਕੀ ਕਰਨਾ ਪੜ੍ਹ ਕੇ ਕਿਤਾਬਾਂ 'ਚ ਕੀ ਹੈ ਨਾ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਨਹੀਂ ਪਤਾ ਹੁੰਦੀਆਂ ਹੁਣ ਜਿੱਦਾਂ ਆਪਾਂ ਮੈਂ ਤੁਹਾਨੂੰ ਕਹਿੰਦਾ ਨਾ ਕਥਾ ਸੁਣਿਆ ਕਰੋ ਹੈ ਨਾ ਅਤੇ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਜਿਹੜੇ ਤੁਹਾਡੇ ਧਰਮਾਂ ਦੇ ਵਿੱਚ ਇਹ ਚੀਜ਼ ਨੂੰ ਤੁਹਾਡੇ ਧਰਮ ਨੂੰ ਪ੍ਰਚਾਰ ਕਰਦੇ ਨਾ ਉਹਨੂੰ ਪ੍ਰਚਾਰਕਾਂ ਦੀਆਂ ਗੱਲਾਂ ਸੁਣਿਆ ਕਰੋ ਹੈ ਨਾ ਪ੍ਰਚਾਰਕ ਵੀ ਉਸ ਦੀ ਗੱਲ ਸੁਣਨੀ ਕਿ ਜਿਹੜਾ ਦੂਜੇ ਧਰਮ ਨੂੰ ਮਾੜਾ ਨਾ ਬੋਲਦਾ ਹੋਵੇ ਕਈ ਪ੍ਰਚਾਰਕ ਇਹੋ ਜਿਹੇ ਵੀ ਹੁੰਦੇ ਆ ਕਿ ਜਿਹੜੇ ਆਪਣੇ ਧਰਮ ਨੂੰ ਉੱਚਾ ਵਿਖਾਉਂਦੇ ਆ ਦੂਜੇ ਧਰਮ ਨੂੰ ਨੀਵਾਂ ਵਿਖਾਉਂਦੇ ਆ ਇਹੋ ਜਿਹੇ ਬੰਦੇ ਨੂੰ ਬਿਲਕੁਲ ਨਹੀਂ ਸੁਣਨਾ ਉਹ ਬੰਦੇ ਨੂੰ ਆ ਜਿਹੜਾ ਸਾਰੇ ਧਰਮਾਂ ਦੀ ਰਿਸਪੈਕਟ ਕਰਦਾ ਵੇ ਸਾਰੇ ਧਰਮਾਂ ਨੂੰ ਇੱਕ ਬਰਾਬਰ ਮੰਨਦਾ ਵੇ ਕਿਸੇ ਧਰਮ ਨੂੰ ਨੀਵਾਂ ਨਾ ਵਿਖਾਉਂਦਾ ਵੇ ਉਹੋ ਜਿਹੇ ਬੰਦੇ ਨੂੰ ਸੁਣਨਾ ਵਾ ਹੈ ਨਾ ਕਿ ਜਿਹੜਾ ਕਿਸੇ 'ਚ ਵੀ ਫਰਕ ਨਾ ਕਰਦਾ ਹੋਵੇ ਵਿਤਕਰਣਾ ਕਰਦਾ ਹੋਵੇ ਹੈ ਨਾ ਉਹੋ ਜਿਹੇ ਬੰਦੇ ਨੂੰ ਸੁਣਨਾ ਵਾ ਉਹੋ ਜਿਹੇ ਇਨਸਾਨ ਕੋਲੋਂ ਤੁਹਾਨੂੰ ਬੜਾ ਹੀ ਕੁਝ ਸਿੱਖਣ ਨੂੰ ਮਿਲ ਜਾਣਾ ਬੜਾ ਜ਼ਿਆਦਾ ਕੁਛ ਠੀਕ ਆ ਬਾਕੀ ਮੈਂ ਤੁਹਾਡੇ ਨਾਲ ਕਰਦਾ ਗੱਲਬਾਤ ਗੁਰੂ ਮਹਾਰਾਜ ਦਰਸ਼ਨ ਮੇਲੇ ਕਰਕੇ ਫਿਰ ਤੁਹਾਨੂੰ ਗੱਲ ਦੱਸਦਾ ਮੈਂ ਠੀਕ ਆ ਲੈ ਵੀ ਮਿੱਤਰਾ ਪਹੁੰਚ ਗਏ ਆਪਾਂ ਗੁਰੂ ਘਰ ਅਤੇ ਕਰੀਏ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਅਤੇ ਇੱਕ ਦਿਨ ਇੱਕ ਬਾਈ ਦਾ ਬੜਾ ਸੋਹਣਾ ਕਮੈਂਟ ਆਇਆ ਇਹ ਬਾਈ ਕਹਿੰਦਾ ਕਿ ਤੂੰ ਅੰਦਰ ਦੇ ਸ਼ਾਰਟ ਨਹੀਂ ਵਲੋਗ 'ਚ ਪਾਉਂਦਾ ਕਹਿੰਦਾ ਵਧੀਆ ਗੱਲ ਹੈ ਜਾਣ ਮੇਰੀ ਇਹ ਮੈਂ ਫੋਨ ਬਸ ਪਾਰਕਿੰਗ ਤੱਕ ਚਲਾਉਣਾ ਹੁੰਦਾ ਉਹ ਤੋਂ ਬਾਅਦ ਆਪਾਂ ਫੋਨ ਕਰਕੇ ਫਲਾਈਟ ਮੂਡ 'ਤੇ ਫਿਰ ਆਪਾਂ ਜਾਣਾ ਹੁੰਦਾ ਅੰਦਰ ਇਹ ਬਾਅਦ ਅੰਦਰ ਨਹੀਂ ਕਿ ਕਈਆਂ ਦੀ ਆਦਤ ਨਹੀਂ ਨਾ ਅੰਦਰ ਹੀ ਆਪਾਂ ਮੱਥਾ ਟੇਕਣ ਡਿਆ ਅਤੇ ਆਪਾਂ ਬੈਠੇ ਹਾਂ ਉੱਥੇ ਫੋਨ ਆ ਜਾਏ ਉੱਥੇ ਫੋਨ ਚੁੱਕ ਕੇ ਆਪਾਂ ਸੁਣ ਡਿਆ ਪੈਂਦੇ ਬਈ ਮੈਂ ਮਤਲਬ ਕਿ ਆ ਗਏ ਜਾਂ ਕੋਈ ਆਪਾਂ ਗੱਲ ਕਰਨਾ ਵੀ ਮੈਂ ਗੁਰਦੁਆਰਾ ਸਾਹਿਬ ਹਾਂ ਗੁਰਦੁਆਰਾ ਸਾਹਿਬ ਜਦੋਂ ਆਉਣਾ ਨਾ ਜਾਣ ਮੇਰੀ ਇਹ ਫੋਨ ਤੁਸੀਂ ਫਲਾਈਟ ਮੋਡ 'ਤੇ ਲਾ ਦੇਣਾ ਬਸ ਜੇ ਜਿਹੜੇ ਭਰਾ ਆਪਾਂ ਨੂੰ ਫੋਲੋ ਕਰਦੇ ਹੈ ਨਾ ਫਿਰ ਮਜ਼ਾ ਆਉਂਦਾ ਜੀ ਗੁਰੂ ਮਹਾਰਾਜ ਦਰਸ਼ਨ ਮਿਲੇ ਕਰਨ ਲੈ ਬਈ ਮਿੱਤਰਾ ਗੁਰੂ ਮਹਾਰਾਜ ਦਰਸ਼ਨ ਮਿਲੇ ਆਪਾਂ ਕਰ ਲਏ ਆ ਅਤੇ ਉਹ ਜਿਹੜੀ ਗੱਲ ਤੁਹਾਨੂੰ ਮੈਂ ਦੱਸਣੀ ਸੀ ਨਾ ਉਸ ਚੀਜ਼ ਦਾ ਮੈਂ ਸਨੈਪਚੈਟ 'ਤੇ ਲਿਖ ਕੇ ਵੀ ਪਾਈ ਆ ਕਈ ਵਾਰ ਮੈਂ ਤੁਹਾਨੂੰ ਕਹਿੰਦਾ ਵੀ ਨਾ ਕਿ ਸਨੈਪਚੈਟ ਇੰਸਟਾਗ੍ਰਾਮ 'ਤੇ ਗੇੜਾ ਮਾਰ ਲਿਆ ਕਰੋ ਕੁਛ ਚੀਜ਼ਾਂ ਕੁਛ ਗੱਲਾਂ ਵਲੋਗਸ ਨਹੀਂ ਬੋਲੀਆਂ ਜਾਂਦੀਆਂ ਕੁਛ ਚੀਜ਼ਾਂ ਦਿਮਾਗ 'ਚ ਆਉਂਦੀਆਂ ਲਿਖ ਕੇ ਪਾ ਦੇਈਦੀਆਂ ਹੈ ਨਾ ਸਟੇਟਸ ਦੇਈਦੀਆਂ ਸਟੇਟਸ ਬਣਾਈਦਾ ਉਹ ਉੱਦਾਂ ਪਾ ਦੇਈਦੀਆਂ ਉਹ ਗੱਲ ਇੱਦਾਂ ਹੀ ਦਿਮਾਗ 'ਚ ਮੇਰੇ ਆਈ ਕਿ ਜਿੱਦਾਂ ਆਪਾਂ ਕੋਈ ਫੁੱਲ ਹੁੰਦਾ ਆਪਾਂ ਫੁੱਲ 'ਤੇ ਜਦੋਂ ਆਪਾਂ ਲੱਗੇ ਜਾਂਦੇ ਆਪਾਂ ਉਹਦੀ ਖੁਸ਼ਬੂ ਆਉਣ ਲੱਗ ਪੈਂਦੀ ਨਾ ਹੈ ਨਾ ਇੱਦਾਂ ਹੀ ਪਰਮਾਤਮਾ ਆ ਰੱਬ ਇੱਦਾਂ ਹੀ ਆ ਜਦੋਂ ਆਪਾਂ ਰੱਬ ਦੇ ਨੇੜੇ ਜਾਂਦੇ ਹਾਂ ਨਾ ਜਦੋਂ ਰੱਬ ਨੂੰ ਆਪਾਂ ਮਤਲਬ ਕਿ ਆਪਾਂ ਰੱਬ ਕੋਲ ਜਾਣ ਡਿਆ ਪੈਂਦੇ ਹਾਂ ਜਿਹੜੀ ਚੀਜ਼ਾਂ ਆਪਣੀਆਂ ਖੁਆਇਸ਼ਾਂ ਨਹੀਂ ਆਪਣੀਆਂ ਖੁਆਇਸ਼ਾਂ ਹੁੰਦੀਆਂ ਆਪਣੀਆਂ ਸਾਨੂੰ ਆਹ ਚੀਜ਼ ਚਾਹੀਦੀ ਉਹ ਚੀਜ਼ਾਂ ਆਪਣੇ ਆਪਾਂ ਨੂੰ ਆਪਣੇ ਆਪ ਮਿਲਣ ਡਿਆ ਪੈਂਦੀਆਂ ਇਹ ਚੀਜ਼ ਕਰਕੇ ਵੇਖ ਲਿਓ ਜਿੱਦਾਂ ਆਪਾਂ ਕੋਈ ਫੁੱਲ ਆ ਆਪਾਂ ਮਾੜਾ ਖੁਸ਼ਬੂਦਾਰ ਫੁੱਲ ਹੁੰਦੇ ਆ ਆਪਾਂ ਉਹਦੇ ਲਾਗੇ ਖਲੋ ਜਾਈਏ ਉਹਦੀ ਮਹਿਕ ਆਪਾਂ ਨੂੰ ਆਟੋਮੈਟਿਕਲੀ ਆਉਣ ਲੱਗ ਪੈਂਦੀ ਆ ਇਸੇ ਤਰ੍ਹਾਂ
जो तुम रब के कोल जाओगे ना है ना तो जी ख्वाहिशा वा तुहाडे सुपने आते ऐटोमैटिकली उस परमात्मा ने पूरे कर देने क्योंकि उन्हें अपन इतने भेजे वा अपने लोग ये चीज समझते नहीं है लोग इदा के हो चुके हैं कि रब न भी टब दस दे कुछ लोग यह जिन्होंने रब का भी डर नहीं है उन्होंने मूर्खों ये चीज़ भुल चुकी है कि सू भेजन वाला कौन है ना वो अकाल पुरख ने सू भेजे वा तो सब तो साढ़े मसले हल आ सब तो ज्यादा वो कर सकता वा कोई बंदा मसले हल नहीं कर सकता इतने मैं कई बार पहले व्लॉगों भी बोलिया कि जी इंसानी ताकत है ना वो कुछ भी नहीं आ जी इंसानी ताकत है ये ताकत के पिछे भी रब का हाथ हों है ना उसकी मेहर हो की नहीं हो सकता जिथे वो मालक ने लत लाती ना मैं ना लहर बह रही हाँ ता करके मैं तुम्हें हर एक ब्लॉग च मतलब कि दो तीन ब्लॉगों बाद छड़ के तुम्हें यह गल कहना गुरु महाराज के घर जाया करो उतो वा कुछ नहीं है ना जिथे उन्हें लत लाती तो फिर सब कुछ तुम अपने आप मिल जाना तो बस तुम जो रब के नेड़े जाना शुरू करता जो नेड़े हो गए तुम तो मालक ने ढे जी सुपने नहीं भी ना हो वो भी तुम चीज़ा मिल जाएगा जिदा मतलब मैं अरदास बेनती कर दिना कि मैं कहना कि मेरे मालिक मेरे सुपने की होंगे अपने जटा के मुंडिया के एक ट्रैक्टर हो गड्डी हो बुलट हो मालिक ने पहलियाँ पूरे करते ही हूँ जी चीज़ें रब देन दिया वा जा लैन दें कभी सोचिया भी नहीं आप आखी चल ठीक ज अपने जटा के मुंडिया को बुलट होना चाहिए है ना कि बुलट हो गड्डी हो बस ट्रैक्टर हो टैक्टर पे हो तो 15-16 जी काम करते ही मालिक की मेहर के नाल है ना तो बाकी आ जो चीज़ा आप कर रहे हौली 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 बंद की गाड़ी ने सुपने व्डे होंगे जाते हैं तो वह मालिक की मेहर ना ही पूरे होने बंदा कुछ नहीं कर सकता क्योंकि अपनी इन्नी कात भी नहीं है कि आप एक साल लिया वा उन्हें वापस बहर भी कढ़ दीए है ना तो अपने लोग इन्ना मन घर करते ही ऐ कर दें जो कर दें कुछ नहीं होना जान मेरी ये करना सारा कुछ ये मालिक ने एवं ईरखाबाजियां ना रखा करो बस रल मिल के रहा करो जिन्हें नहीं बनती उन्होंने ब्लॉक कर दो है ना मनु मतलब कि उन्होंने ना वेखो जो बंदा पसंद नहीं है पहली गल तो सारे रब के बंदे आ योजी सोच रखनी नहीं कि सू बंदा नहीं चंगा लगता सू आ नहीं लगता कोई नहीं जो कोई माड़ा भी बोलता वा फिर भी कहना कोई नहीं रब का भी भला करे ठीक है तो बाकी जी हूँ आप जो अज मैं सवेरे उठ के जा रही रूटीन तुम्हें मैं दसन दिया वा जो मैं ब्लॉग नहीं ना बना ना ही जनवरी महीने आप रेगुलर ब्लॉगिंग शुरू की आ उस तो पहला जो ब्लॉगिंग नहीं करता ना ही ना उदो मेरी आ रूटीन ही सवेरे 5 बजे 6 बजे 7 बजे उठ के गुरद्वारा साहब जाना पाठ करना उतो बाद अपना इतों खा पी के अपने फल फ्रूट वगैरह तो फिर जिम जाना पर अज ऐतवार अब आप जिम नहीं जावे हूँ इस बाद अपना डाइट वगैरह अपनी लवेंगे फिर चलेंगे फ्लैट के बच्चे फ्लैट के जाके कोई ना कोई वैब सीरीज़ देखा यह मेरी होंगी ही पहला रूटीन सारे दिन ली मित्र जितने आप जूस जास पीने होंगे ना सैंडविच वगैरह खाते होंगे वो दुकान ही बंद निकली है तो मेरा इरादा हूँ कि आप चूरी भी लेट दी है ना चाहे चूरी लंघ चलते हैं मैं वह जाता नहीं हूँ उधरले पास ना जाने का कारण की है कि वह गेड़ी रूट पर आप कभी गए नहीं है तो बहुत घट मैं बहुत घट जे मैं मार्केट काम भी हो ना भी नहीं जाता यानी कि सुभाव बनया रब वालों ही गेड़ी रूट पर मैं जाना पसंद नहीं है एक होंगे ना बंद कि हाँ भी चल गेड़ी मारते हैं मैं वो आह चीज़ तेरा डे भरा ने कभी की नहीं है हाँ उदा बाद तुरे फिर चल जाए कहीं बखरी गल है हाँ माता एक दुआवा लिया करो माता बेचारी यही ही कुछ फर्क नहीं पैंदा कोई भी फर्क नहीं पैंता जिथे आप 100 रुपये की मतलब चाह या चूरी खानी है ना 10-20 ना कोई फर्क नहीं पैना समझ लगे कि 10 रुपये की चूरी महंगी आ गई आप है ना कोई चक्कर वाली गल नहीं रब उन्ना ही वादना जिन्ना तुम वरतोगे ना पैसे रब उन्ना ही तुम जायज दूगा है ना कई बार अपने को भावे 50 रुपये तो उन्होंने वरतो जो तो अपने को 50 वरतेंगे आप होर कमावे कि नहीं यार आप मौके हूँ मैं कितों लियाने फिर बंदा नवे नवे जगाड़ लाता पैसे कमा दे ठीक है लब मित्र चूरी तो आ गई यारणा की नाल चाह क्या पता हो गया है ली मित्र आ गई यारणी वापस आ रूटीन होंगी मेरी जो ब्लॉगिंग नहीं ना करता ना ही बस गुरुद्वारा साहब जाना जिम लाना आ गए डाइट खाते रहना सारा दिन तो वैब सीरीज भी पीते रहना बस इंस्टा रील पाँच रही स्नैपचैट तो ब्लॉगिंग नहीं करता ना जब किताब पढ़ता रहता ना वेला बैठा तो बाबा बंता सिंह जी की कथा सुनता ना मित्रा कल का व्लॉग नहीं बाद चो बनाया कल जो दुपहरे मैं फ्लैट च आया ना कल ऐतवार ही अब सोमवार हो गया तो फ्लैट च आया तो पिछों फोन आया घरों दादी का कहती कि पापलो मर गया तो तुम मनना नहीं मतलब कि बड़ा वधिया मूड ही कल तो बड़ा मन जहा दुखी है क्योंकि परसों तरह मैं खेडता आया जो घरों आया दिने आप शनिया रात आया मैं इतने तो सवेरे मैंने जो फोन आया तो बड़ा दुख जहा सुन के गल माता पहला मैं यकीन ना करा तो माता कहती कि इदा मैं चक्कर की पिया तो माता दादी कहती हलकाया हो जो आप बीने नहीं
ਪੈਂਥਰ ਨਾਲ ਦੋ ਤਿੰਨ ਦਿਨ ਹੋ ਗਏ, ਬੜਾ ਲੜਦਾ ਸੀ, ਬੜਾ ਖਿੱਚਦਾ ਸੀ, ਉਹ ਦੰਦੀਆਂ ਵੱਢਦਾ ਸੀ, ਉਹ ਹਰਮਨ ਦੇ ਵੀ ਦੰਦ ਮਾਰਤਾ, ਗੁਰੀ ਦੇ ਵੀ ਦੰਦ ਮਾਰਿਆ, ਕੱਲ੍ਹ ਉਹਨੇ ਬਾਪੂ ਦੇ ਵੀ ਦੰਦ ਮਾਰਿਆ, ਅਤੇ ਘਰਦਿਆਂ ਲੱਗਾ ਕਿ ਸ਼ਾਇਦ ਕੌੜਾ ਹੋ ਗਿਆ, ਇੰਨਾ ਪਹਿਲਾਂ ਪੈਂਦਾ ਨਹੀਂ ਸੀ, ਤੁਹਾਨੂੰ ਲੱਗਾ ਕਿ ਸ਼ਾਇਦ ਗਰਮੀ ਗੁਰਮੀ ਕਰੇ ਖਿਜਿਆ ਰਹਿੰਦਾ ਵਾ, ਅਤੇ ਮੈਨੂੰ ਨਹੀਂ ਪਰ ਪਿਆ, ਮੈਂ ਪਰਸੋਂ ਤੁਸੀਂ ਬਲੌਗ 'ਚ ਕੱਲ੍ਹ ਵਾਲੇ 'ਚ ਵੇਖ ਲਿਆ ਜਿਹੜਾ ਪਿੱਛੇ ਬਲੌਗ ਪਾਇਆ, ਮੈਂ ਤਾਂ ਸਿਰ ਸੋ 'ਤੇ ਹੱਥ ਫਿਰਦਾ ਰਿਹਾ, ਅਤੇ ਮੈਨੂੰ ਨਹੀਂ ਕੁਝ ਵੀ ਕਹਿੰਦਾ ਸੀ, ਬਾਕੀ ਸਾਰਿਆਂ ਨੂੰ ਹਰਮਨ ਨੂੰ ਵੀ ਪੈ ਗਿਆ, ਬਾਪੂ ਰੋਟੀ ਪਾਉਂਦਾ, ਬਾਪੂ ਨੂੰ ਵੀ ਦੰਦ ਮਾਰਤਾ, ਮੈਨੂੰ ਜਦੋਂ ਫੋਨ 'ਤੇ ਦੱਸਿਆ ਉਹਨਾਂ ਨੇ ਹਰਮਨ ਦੇ ਦੰਦ, ਉਹਨੇ ਪਿਛਲੇ ਬਲੌਗ 'ਚ ਹੀ ਮਾਰਤਾ ਸੀ, ਆਪਾਂ ਵੇਖਣ ਡਿਆ ਸੀ ਨਾ ਜਦੋਂ ਹਰਮਨ ਗੇਟ ਦੇ ਅੰਦਰ ਐਂਟਰ ਕੀਤਾ ਸੀ, ਅਤੇ ਮੰਨੇ ਨੂੰ ਵੀ ਪੈਂਦਾ, ਮੰਨੇ ਨੂੰ ਚੱਲ ਸ਼ੁਰੂ ਤੋਂ ਪੈਂਦਾ ਸੀ, ਸਾਨੂੰ ਇਹੀ ਚੱਲ ਮੰਨੇ ਨੂੰ ਪੈਂਦਾ, ਪਰ ਹਰਮਨ ਦੰਦ ਮਾਰਿਆ, ਦਾਦੀ ਨੂੰ ਵੀ ਪੈ ਗਿਆ, ਅਤੇ ਹੁਣ ਜਦੋਂ ਉਹਨੂੰ ਦੱਸਿਆ ਕਿ ਇੱਦਾਂ ਚੱਕਰ ਪੈ ਗਿਆ, ਅਤੇ ਮਰਿਆ ਵੀ ਕਿੱਦਾਂ ਮੀਂਹ ਆਪਣੇ ਕਾਫੀ ਪਿਆ, ਅਤੇ ਬਿਜਲੀ ਬੁਜਲੀ ਗੜਕੀ ਆ, ਅਤੇ ਉੱਤੋਂ ਉਹ ਕਹਿੰਦੇ ਨਾ ਜਿਹੜੇ ਹਲਕਾਇਆ ਕੁੱਤਾ ਵੀ, ਇਹਨੂੰ ਪਾਣੀ ਤੋਂ ਬਹੁਤ ਡਰ ਲੱਗਦਾ ਹਵਾ, ਅਤੇ ਆਹ ਚੱਕਰ ਪਿਆ, ਅਤੇ ਬਾਅਦ 'ਚ ਮੈਂ ਕੱਲ੍ਹ ਦਾ ਵਲੌਗ ਹੀ ਨਹੀਂ ਬਣਾਇਆ, ਅਤੇ ਇੱਦਾਂ ਹੀ ਫਲੈਟ ਦੇ ਵਿੱਚ ਹੀ ਬੈਠਾ ਬੁਠਾ ਰਿਹਾ ਮੈਂ, ਅਤੇ ਹੁਣ ਉੱਠ ਕੇ ਮੈਂ ਨਿਕਲ ਲੱਗਾ, ਮੈਂ ਜਦੋਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂ, ਤੁਸੀਂ ਬਾਅਦ 'ਚ ਪੁੱਛਣਾ ਸੀ, ਇੱਦਾਂ ਪਿੱਛੇ ਜੇ ਬਿੱਲਾ ਮਰ ਗਿਆ, ਸਾਰਿਆਂ ਨੂੰ ਇਹ ਗੱਲ ਦਾ ਨਹੀਂ ਪਤਾ ਸੀ, ਮੈਂ ਬਲੌਗ 'ਚ ਦੱਸੀ ਸੀ ਕਹਿੰਦੇ ਕਿ ਬਿੱਲਾ ਆਪਣਾ ਮਰ ਗਿਆ, ਉਦੋਂ ਵੀ ਮੈਂ ਚੰਡੀਗੜ੍ਹ ਆਇਆ, ਬਿੱਲਾ ਪਿੱਛੋਂ ਮਰਿਆ ਸੀ, ਅਤੇ ਪਾਬਲੋ ਵੀ ਲੋ ਮੈਂ ਚੰਡੀਗੜ੍ਹ ਆਇਆ, ਪਿੱਛੋਂ ਮਰਿਆ ਉਹ, ਬਾਅਦ 'ਚ ਹੁਣ ਤੁਸੀਂ ਬਲੌਗਾਂ 'ਚ ਪੁੱਛਣਾ ਕਿ ਬਾਈ ਪਾਬਲੋ ਦਿਖਦਾ ਨਹੀਂ, ਇਹ ਤੁਹਾਨੂੰ ਦੱਸਣ ਦਾ ਕਾਰਨ ਕਿ ਪਾਬਲੋ ਵਿਚਾਰਾ ਇਹ ਚੜ੍ਹਾਈ ਕਰ ਗਿਆ ਆਪਣਾ, ਮਿੱਤਰੋ ਰੋਟੀ ਕੀਤੀ ਆਪਾਂ ਔਡਰ, ਰੋਟੀ ਖਾਂਦੇ ਹਾਂ, ਨਾਲੇ ਵੇਹਦੇ ਹਾਂ ਘੈਂਟ ਜੀ ਕੋਈ ਵੈੱਬ ਸੀਰੀਜ਼, ਇੱਕ ਬਾਈ ਦਾ ਕਮੈਂਟ ਆਉਣ ਡਿਆ ਕਹਿੰਦਾ ਬਾਈ ਮੁੱਛਾਂ ਕੋਲ ਨਿੱਕੀਆਂ ਕਰਤੀਆਂ, ਜਾਣ ਮੇਰੀ ਇਹ ਮੁੱਛ ਨਾ ਵੱਡੀ ਛੋਟੀ ਹੋ ਗਈ ਜੀ ਇੱਕ, ਹੈ ਨਾ ਵੱਡੀ ਛੋਟੀ ਤਾਂ ਹੋ ਜਾਂਦੀ ਕਿ ਆਪਾਂ ਇੱਦਾਂ ਮਰੋੜਾ ਦਿੰਦੇ ਰਹਿੰਦੇ ਨਾ, ਅਤੇ ਵਾਲ ਜਾਂਦੇ ਟੁੱਟ, ਤਾਂ ਕਰਕੇ ਮੈਂ ਥੋੜ੍ਹੀਆਂ ਸੈੱਟ ਕੀਤੀਆਂ, ਦੋਵੇਂ ਹੁਣ ਇੱਕ ਬਰਾਬਰ ਦੀਆਂ ਐਂ ਓਕੇ ਵਾਲੀਆਂ, ਵਾਲ ਝੱਟ ਲੰਮੇ ਹੋ ਜਾਂਦੇ ਯਾਰ, ਜਿਹਨੂੰ ਆਪਾਂ ਕੱਟ ਦਿੰਦੇ ਨਾ 10-15 ਦਿਨ ਫਿਰ ਉੱਥੇ ਆ ਜਾਂਦੀ ਮੁੱਛਾਂ, ਵੇਖ ਲਓ ਓਕੇ ਹੋਣਾ ਕੰਮ, ਬਾਕੀ ਘੈਂਟ ਜੀ ਵੈੱਬ ਸੀਰੀਜ਼ ਵੇਖੀਏ, ਤੁਹਾਨੂੰ ਪਤਾ ਫਿਲਮਾਂ ਦੇ ਵਿੱਚੋਂ ਬੜਾ ਕੁਛ ਸਿੱਖਣ ਨੂੰ ਮਿਲ ਜਾਂਦਾ ਜਿਹੜੇ ਬੰਦੇ ਸਿੱਖਣਾ ਚਾਹੇ, ਹੈ ਨਾ, ਆਪਾਂ ਤਾਂ ਬਹੁਤ ਕੁਛ ਸਿੱਖਦੇ ਰਹੀਦਾ, ਕਿਤਾਬਾਂ ਪੜ੍ਹ ਦਈਦਾ ਬਥੇਰਾ ਕੋਈ ਬੰਦੇ ਕੋਲ ਕਰਨ, ਜੇ ਬੰਦਾ ਕਰਨਾ ਚਾਹੇ, ਅਤੇ ਜਿੱਦਾਂ ਦਿਨ ਆਪਾਂ ਸਾਰੇ ਬੈਠੇ ਨੇ ਗੱਲਾਂ ਨਹੀਂ ਕਰਨ ਡੇ ਸੀ ਕਿ ਫਲੈਟ ਦੇ ਵਿੱਚ ਕੋਈ ਚੀਜ਼ ਹੈਗੀ ਆ ਜਾਂ ਕਿੱਦਾਂ, ਗੁਰੀਵੀਰ ਨੂੰ, ਮਹਾਂਵੀਰ ਨੂੰ, ਹਰਮਨ ਨੂੰ, ਸਾਰਿਆਂ ਨੂੰ ਚੀਜ਼ਾਂ ਫੀਲ ਹੁੰਦੀਆਂ ਵਾ, ਪਰ ਮੈਂ ਡਾਰਲਿੰਗ ਸਹੀ ਗੱਲ ਦੱਸਾਂ, ਮੈਨੂੰ ਉਦੋਂ ਕਮੈਂਟ ਵੀ ਪੜ੍ਹੇ ਬਾਈਆਂ ਨੇ ਜਿਨ੍ਹਾਂ ਨੇ ਆ ਕਲਿੱਪ ਵੇਖੀ ਸੀ, ਉਹ ਕਹਿਣ ਡੇ ਕਿ ਨਹੀਂ ਫਲੈਟ ਦੇ ਵਿੱਚ ਅਖੰਡ ਪਾਠ ਸਾਹਿਬ ਕਰਵਾਓ ਜਾਂ ਪਾਠ ਲਾ ਕੇ ਰੱਖਿਆ ਕਰੋ, ਹੈ ਨਾ, ਕਿ ਇਹ ਚੀਜ਼ਾਂ ਨਹੀਂ ਆਉਣਗੀਆਂ ਫਿਰ, ਜਾਣ ਮੇਰੀ ਮੈਂ ਸਹੀ ਗੱਲ ਦੱਸਾਂ ਨਾ, ਮੈਂ ਇਹ ਫਲੈਟ ਦੇ ਵਿੱਚ, ਮੈਨੂੰ 2 ਸਾਲ ਹੋ ਗਏ ਲਏ ਨੂੰ, ਮੈਂ ਮਤਲਬ ਕਿ ਤੁਸੀਂ ਮੰਨਣਾ ਨਹੀਂ, ਮੈਂ ਇਹ ਫਲੈਟ ਦੇ ਵਿੱਚ 2-3 ਮਹੀਨੇ ਇਕੱਲਾ ਵੀ ਰਿਹਾ ਵਾਂ, 2-3 ਮਹੀਨੇ ਲਾ ਲਓ ਹਿਸਾਬ, ਕਿ ਮੇਰੀ ਰੂਟੀਨ ਬੜੀ ਸੋਹਣੀ ਹੁੰਦੀ ਸੀ ਉਦੋਂ, ਉਦੋਂ ਮੈਂ ਵਲੌਗ ਨਹੀਂ ਬਣਾਉਂਦਾ ਹੁੰਦਾ ਸੀ, ਉਦੋਂ ਇੰਸਟਾ 'ਤੇ ਜਾਂ ਸਨੈਪਚੈਟ 'ਤੇ ਬਸ ਵੀਡੀਓ ਬੜੀ ਪਾਈ ਦੀਆਂ ਸੀ, ਮੈਂ ਸਵੇਰੇ ਉੱਠਣਾ 5-4 ਵਜੇ ਜਦੋਂ ਮੈਨੂੰ ਜਾਗ ਆਏ ਨਹੀਂ, ਮੈਂ ਉੱਠ ਕੇ ਨਹਾ ਧੋ ਕੇ ਗੁਰਦੁਆਰਾ ਸਾਹਿਬ ਚਲੇ ਜਾਣਾ, ਸੋਹਣਾ ਸਾਹਿਬ, ਅਤੇ ਜਾਂ ਆਪਣੇ ਪੀਰਾਂ ਦੀ ਜਗ੍ਹਾ 'ਤੇ ਮੱਥਾ ਟੇਕ ਕੇ ਆਉਣਾ, ਹੈ ਨਾ, ਇਹੋ ਮੇਰੀ ਰੂਟੀਨ ਹੁੰਦੀ ਸੀ, ਉਹ ਤੋਂ ਬਾਅਦ ਮੈਂ ਘਰ ਆਉਣਾ, ਘਰੋਂ ਆ ਕੇ ਖਾ ਪੀ ਕੇ ਫਿਰ ਮੈਂ ਆਪਣਾ ਜਿੰਮ ਚਲ ਜਾਣਾ, ਜਿੰਮ ਮੈਂ ਲਾ ਲੂ ਕੇ ਫਿਰ ਆਪਣੀ ਡਾਇਟ ਡੂਟ ਖਾਂਦੇ ਰਹਿਣਾ, ਰਾਤ ਇੱਥੇ ਬਸ ਵੈੱਬ ਸੀਰੀਜ਼ ਵੇਖਦੇ ਰਹਿਣਾ ਜਾਂ ਕਿਤਾਬਾਂ ਪੜ੍ਹਦੇ ਰਹਿਣਾ, ਹੈ ਨਾ, ਉਸ ਤੋਂ ਬਾਅਦ ਮੈਂ ਵਲੌਗ ਬਣਾਉਣੇ ਸ਼ੁਰੂ ਕੀਤੇ, ਪਰ ਮੈਨੂੰ ਅੱਜ ਤੱਕ ਕਦੀ ਇਹ ਚੀਜ਼ ਨਹੀਂ ਫੀਲ ਹੋਈ ਕਿ ਸ਼ਾਇਦ ਇਹਦਾ ਕਾਰਨ ਇਹ ਹੈ ਕਿ ਮੈਂ ਰੋਜ਼ ਗੁਰੂ ਘਰ ਜਾਂਦਾ ਜਾਂ ਪਾਠ ਕਰਦਾ, ਮੇਰੇ ਹਿਸਾਬ ਨਾਲ ਤਾਂ ਇਹੋ ਹੀ ਕਾਰਨ ਹੋ ਸਕਦਾ, ਹੈ ਨਾ, ਇਹ ਚੀਜ਼ਾਂ ਫਿਰ ਆਪਣੇ ਦੂਰ ਰਹਿੰਦੀਆਂ ਵਾ, ਕਿਉਂਕਿ ਜਦੋਂ ਆਪਾਂ ਪੋਜ਼ਿਟਿਵ ਰਹਿੰਦੇ ਹਾਂ ਨਾ, ਨੈਗੇਟਿਵ ਚੀਜ਼ਾਂ ਦਾ ਆਪਣੇ 'ਤੇ ਅਸਰ ਬਹੁਤ ਘੱਟ ਹੁੰਦਾ ਆ, ਤਾਂ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਨਾ ਕਿ ਜ਼ਰੂਰ ਜਾਇਓ ਟਾਈਮ ਕੱਢ ਕੇ, ਹੁਣ ਮੈਂ ਕੱਲ੍ਹ ਜਦੋਂ ਗੁਰਦੁਆਰਾ ਸਾਹਿਬ ਤੋਂ ਆਇਆ ਉਸ ਤੋਂ ਬਾਅਦ ਮੈਂ ਵਲੌਗ ਨਹੀਂ ਬਣਾਇਆ, ਮੈਂ ਉਸ ਤੋਂ ਬਾਅਦ ਹੁਣ ਤੱਕ ਫਲੈਟ 'ਚ ਹੀ ਰਿਹਾ, ਲਾ ਲਓ ਸਾਹਿਬ ਬਾਹਰ ਵੀ ਨਹੀਂ ਗਿਆ, ਅਤੇ ਹੁਣ ਮੈਂ ਰੋਟੀ ਪਾਣੀ ਛੱਕ ਕੇ, ਰੋਟੀ ਆਪਾਂ ਔਡਰ ਕੀਤੀ ਆ, ਰੋਟੀ ਪਾਣੀ ਖਾ ਕੇ ਅਤੇ ਫਿਰ ਨਿਕਲਦੇ ਹਾਂ ਬਾਹਰ, ਨਾਲੇ ਜਿੰਮ ਜੁੰਮ ਕਰਦੇ ਹਾਂ ਸ਼ੁਰੂ, ਜਿੰਮ ਮਹੀਨਾ ਆ ਗਿਆ ਵੇਖੋ, ਮੇਰਾ ਵੀ ਉਹ ਚੀਜ਼ ਹੋ ਗਈ ਤੁਹਾਡੇ ਵਾਲੀ, ਕਈ ਵੀਰ ਇਹੋ ਜਿਹੇ ਆ ਕਿ ਕੱਲ੍ਹ ਸ਼ੁਰੂ ਕਰਦੇ ਹਾਂ, ਕੱਲ੍ਹ ਸ਼ੁਰੂ ਕਰਦੇ ਹਾਂ, ਕੰਮਾਂ ਕਾਰਾਂ ਦੇ ਕਰਕੇ ਮੇਰਾ ਕੱਲ੍ਹ ਹੀ ਨਹੀਂ ਆਉਣ ਡਿਆ, ਪਰ ਮੈਂ ਹੁਣ ਆਪਣਾ ਮਨ ਪੱਕਾ ਕਰ ਲਿਆ ਇੱਥੋਂ ਜਾ ਕੇ ਵਾਪਸ ਹੁਣ ਚੰਡੀਗੜ੍ਹੋਂ ਜਿੰਮ ਦਾ ਸ਼ਡਿਊਲ ਪੱਕਾ ਕਰਨਾ ਫਿਰ ਦੁਬਾਰਾ ਉੱਦਾਂ ਹੀ, ਕਿਉਂਕਿ ਮੈਂ ਪਰਸੋਂ ਚੌਥੇ ਇੱਕ ਵੀਡੀਓ ਪਾਈ ਜਿਹੜਾ ਮੋਟਰ 'ਤੇ ਖੇਡਣ ਡੇ ਜਿਹੜਾ ਆਪਾਂ, ਉਹਦੇ ਵਿੱਚ ਵੀ ਬੜੇ ਵੀਰਾਂ ਦੇ ਕਮੈਂਟ ਪਏ ਕਹਿੰਦੇ ਬਾਈ ਭੋਲੂ ਜਿਹਾ ਬਣ ਗਿਆ, ਜਿੰਮ ਸ਼ੁਰੂ ਕਰ ਪਹਿਲਾਂ ਵਾਂਗੂ, ਅਤੇ ਜਾਣ ਮੇਰੀ ਕਰਾਂਗੇ ਜਿੰਮ ਸ਼ੁਰੂ, ਬਸ ਚੱਲ ਜਾਣਾ ਪਿੰਡਾਂ 'ਚ ਪੜ ਕੇ, ਅੱਜ ਰਾਤ ਨੂੰ ਨਿਕਲ ਜਾਣਾ, ਉਦੋਂ ਵੀ ਰਾਤ ਆਇਆ ਸੀ, ਅੱਜ ਰਾਤ ਨਿਕਲੂੰਗਾ ਜਾਂ ਕੱਲ੍ਹ ਸਵੇਰੇ ਚੱਲ ਜਾਂਗੇ, ਜਿੱਦਾਂ ਵੀ ਮਾਹੌਲ ਬਣਦਾ, ਨਾਲ ਦੇ ਬੰਦਿਆਂ ਨੂੰ ਮਿਲਦੇ ਹਾਂ, ਰੋਟੀ ਆ ਗਈ ਜੀ ਆਪਣੀ, ਹੈ ਇੱਥੇ ਔਡਰ ਕਰਕੇ ਖਾਣੀ ਪੈਂਦੀ, ਵੈਸੇ ਪਹਿਲਾਂ ਮੈਂ ਚੂਰੀ ਮੰਗਾਉਣ ਲੱਗਾ, ਫਿਰ ਮੈਂ ਕਿਹਾ ਰੋਟੀ ਖਾ ਲਈਏ, ਚੂਰੀ ਬਾਹਰ ਜਾਵਾਂਗੇ ਤਾਂ ਰੋਟੀ ਆਪਣੀ ਤਿਆਰ ਜੇ, ਨਾਲ ਖਾਵਾਂਗੇ ਆਪਾਂ ਰੋਟੀ, ਨਾਲ ਕਰਾਂਗੇ ਫਿਲਮ ਇੰਜੋਏ, ਫਿਰ ਜਦੋਂ ਫਿਲਮ ਵੇਖ ਕੇ ਉੱਠਾਂਗੇ ਅਤੇ ਫਿਰ ਨਾਲੇ ਮਿਲਾਂਗੇ ਸੱਜਣਾ ਮਿੱਤਰਾਂ ਨੂੰ, ਨਾਲੇ ਗੁਰਦੁਆਰਾ ਸਾਹਿਬ ਜਾਵਾਂਗੇ, ਗੁਰੂ ਮਹਾਰਾਜ ਦੇ ਕਰਾਂਗੇ ਦਰਸ਼ਨ ਮੇਲੇ, ਠੀਕ ਆ, ਤੁਸੀਂ ਕਰਨਾ ਹੋਣਾ ਟਾਈਮ ਦੱਸਦੇ ਨਹੀਂ ਜੇ, ਚੈਨਲ ਨੂੰ ਕਰੋ ਸਬਸਕ੍ਰਾਈਬ, ਜਿਹੜੇ ਨਵੇਂ ਭਰਾ ਜੁੜੇ ਆ, ਅਤੇ ਮੈਂ ਉਹਨਾਂ 'ਚ ਰੋਟੀ ਖਾਣਾ, ਨਾਲੇ ਮੈਂ ਵੇਖ ਲਾਂ ਫਿਲਮ, ਠੀਕ ਆ।
ਤੇਰੀ ਸਰਸ ਕਰਾ ਕੇ ਲਈਏ ਹੈ ਤੇ ਪਹਿਲੀ ਸਰਸ ਨਾਲੇ ਫੋਰਚੂਨਰ ਵਾਲਿਆਂ ਨਾਲ ਗੱਲ ਕਰਕੇ ਆਉਂਦੇ ਹਾਂ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਤੁਸੀਂ ਤਾਂ ਮਤਲਬ ਕਨਫਿਊਜ਼ ਕਰਕੇ ਰੱਖਤਾ ਕਨਫਿਊਜ਼ ਵੀ ਇਹ ਕਰਤਾ ਕਿ ਮੈਂ ਉਦੋਂ ਦੱਸ ਬੈਠਾ ਕਿ ਫੋਰਚੂਨਰ ਦਾ ਇਰਾਦਾ ਮੇਰਾ ਵੀ ਹੈਗਾ ਅਤੇ ਮੈਂ ਕਲਰ ਦੱਸ ਬੈਠਾ ਵਾਈਟ ਕਿ ਬਲੈਕ ਅਤੇ ਬੜੇ ਭਰਾਵਾਂ ਦੀ ਡਿਮਾਂਡ ਆਉਂਦੀ ਆ ਬਲੈਕ ਬਲੈਕ ਕਈ ਵੀਰ ਕਹਿੰਦੇ ਆ ਵਾਈਟ ਕਈ ਵੀਰ ਇਹ ਕਹਿੰਦੇ ਆ ਕਿ ਲਜੈਂਡਰ ਲਓ ਲਜੈਂਡਰ ਹੁੰਦਾ ਨਾ ਮਾਡਲ ਇੱਕ ਅਤੇ ਉਹਦਾ ਵੀ ਕਰਦੇ ਹਾਂ ਪਤਾ ਉਹਦੇ ਵਿੱਚ ਕੀ ਫਰਕ ਹੈਗਾ ਇਸ ਨਾਲੋਂ ਇੱਕ ਤਾਂ ਚਲੋ ਲੁੱਕ ਦਾ ਵੀ ਫਰਕ ਉਹਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਵੈਸੇ ਜੇ ਵੇਖਿਆ ਜਾਵੇ ਪਰ ਉਹ ਬਹੁਤ ਘੱਟ ਭਰਾਵਾਂ ਦੇ ਕੋਲ ਆ ਰੋਟੀਆਂ ਲੇੜ ਲਿਆ ਮੈਂ ਜ਼ਿਆਦਾ ਮੈਨੂੰ ਡਕਾਰ ਆਈ ਜਾਂਦੇ ਹੁਣ ਅਤੇ ਬਾਕੀ ਉਹਦੀ ਉਹਦੇ ਉਹਦੇ ਬਾਰੇ ਪਤਾ ਕਰਦੇ ਹਾਂ ਏਜੰਸੀ 'ਚ ਬਾਅਦ ਜਾਣਾ ਹੈਗਾ ਸਰਸ ਕਰਾਉਣ ਕਿ ਉਹਦੇ ਵਿੱਚ ਫਰਕ ਕੀ ਆ ਕੋਈ ਪੇਕਅਪ ਪੁਕਅਪ ਦਾ ਫਰਕ ਹੈਗਾ ਵਾ ਫਿਰ ਤਾਂ ਉਹ ਵੇਖ ਲਵਾਂਗੇ ਬਾਕੀ ਤਾਂ ਮੈਂ ਪਤਾ ਕੀਤਾ ਪਹਿਲਾਂ ਵੀ ਇੱਕ ਵਾਰ ਉਹਦੀ ਜਿਹੜੀ ਕਿੱਟ ਆ ਨਾ ਜਿਹੜੀ ਲਜੈਂਡਰ ਦੀ ਕਿੱਟ ਜੇ ਆਪਾਂ ਬਾਹਰੋਂ ਲਵਾਉਂਦੇ 200,000 ਦੀ ਹੈ ਅਤੇ ਜੇ ਆਪਾਂ ਉੱਦਾਂ ਰੇਟ ਦਾ ਪਤਾ ਕਰਾਂਗੇ ਰੇਟ ਜੇ ਬਾਹਲਾ ਫਰਕ ਹੋਇਆ ਫਿਰ ਕਿੱਟਲ ਵਾਲੇ ਬੰਦਾ ਜੇ ਥੋੜ੍ਹਾ ਬਹੁਤਾ ਫਰਕ ਹੋਵੇ ਤਾਂ ਫਿਰ ਬੰਦਾ ਉਹ ਮਾਡਲ ਲੈ ਲੇ ਬਾਕੀ ਚੱਲਦੇ ਆ ਏਜੰਸੀ ਕਰਦੇ ਆ ਪਤਾ ਕੀ ਜਾਂਦੇ ਉਹ ਪਰ ਆਪਣਾ ਮਿੱਤਰ ਹੋ ਜੇ ਐਵੇਂ ਤੈਨੂੰ ਝੂਠ ਬੋਲੀ ਜਾਵਾਂ ਜੇ ਆਪਣਾ ਫੋਰਚੂਨਰ ਦਾ ਕੋਈ ਪਲੈਨ ਨਹੀਂ ਜਿਹੜਾ ਅਜੇ ਤੱਕ ਘਰ ਨਹੀਂ ਪੈ ਜਾਂਦਾ ਕਿਉਂਕਿ ਦੋ ਆਪਣੇ ਫੋਰਚੂਨਰ ਆਪਣੇ ਕੋਲ ਵੈਸੇ ਹੋ ਗਈਆਂ ਇੱਕ ਨਿਸ਼ਾਨ ਵਾਲੀ ਇੱਕ ਛੱਬੇ ਵੀਰ ਵਾਲੀ ਅਤੇ ਇਹਨਾਂ ਭਰਾਵਾਂ ਦੀ ਇੰਨਾ ਜ਼ਿਆਦਾ ਮਾਣ ਆ ਕਿ ਮਤਲਬ ਕਿ ਇਹ ਬਗਾਨੀਆਂ ਨਹੀਂ ਹੈਗੀਆਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਕਈ ਬੰਦੇ ਹੁੰਦੇ ਨੇ ਕਹਿਣ ਲਈ ਆਪਣੇ ਹੁੰਦੇ ਆ ਪਰ ਉਹ ਆਪਣੇ ਹੁੰਦੇ ਨਹੀਂ ਆ ਇਹ ਕਹਿਣ ਨੂੰ ਵੀ ਆਪਣੇ ਤਾਂ ਹੈ ਵੀ ਆਪਣੇ ਆ ਤਾਂ ਕਰਕੇ ਆ ਕਿ ਬਾਕੀ ਲਵਾਂਗੇ ਕਿ ਸ਼ੌਂਕ ਜਿਹਾ ਹੁੰਦਾ ਨਾ ਗੁਜ਼ਾਰਾ ਵੀ ਸੀ ਇੱਕ ਗਰਾਰੀ ਹੀ ਹੁੰਦੀ ਆ ਗੁਜ਼ਾਰਾ ਵੀ ਸੀ ਲੈਣੀ ਹੁਣ ਤੁਹਾਡੇ ਸਾਹਮਣੇ ਚਾਰ ਗੱਡੀਆਂ ਕਿੰਨੀਆਂ ਚੱਲਦੀਆਂ ਅੱਜ ਆ ਵਾ ਸ਼ਾਮਾਂ ਨੂੰ ਥਾਰ 'ਤੇ ਚੱਲ ਜਾਣਾ ਜਿਹੜੀ ਗੱਡੀ 'ਤੇ ਬਹਿ ਜਾਈ ਹੁਣ ਕੇਰਾ ਪੈਰਸ ਨਹੀਂ ਗੱਡੀ 'ਤੇ ਚੱਲ ਜਾਈਦਾ ਵਾ ਲੱਕੀ ਦਾ ਚੱਲ ਜਾਈਦਾ ਗੱਡੀ 'ਤੇ ਗੱਡੀ ਹੁੰਦੀ ਬਸ ਇੱਕ ਹੁੰਦਾ ਨਾ ਬੰਦਾ ਸੁਪਨੇ 'ਚ ਵੇਖ ਲੈਂਦਾ ਯਾਰ ਆ ਵੀ ਚੀਜ਼ ਲੈਣੀ ਆ ਹੈ ਨਾ ਬਾਕੀ ਜੋ ਰੱਬ ਨੇ ਮਿਹਰ ਕਰਤੀ ਆਪਣੇ ਆਪ ਆਏ ਨੇ ਜਿਹੜੀਆਂ ਪਹਿਲਾਂ ਸੋਚੀਆਂ ਸੀ ਮਤਲਬ ਕਿ ਜਿਹੜੀਆਂ ਪਹਿਲਾਂ ਹੈਗੀਆਂ ਕੋਈ ਸੋਚੀਆਂ ਨਹੀਂ ਜਿਹੜੀ ਅੱਗੇ ਰੱਬ ਨੇ ਦੇਣੀਆਂ ਵਾ ਨਹੀਂ ਦੇਣੀਆਂ ਉਹ ਮਾਲਕ ਨੂੰ ਪਤਾ ਆਪਾਂ ਨੂੰ ਤਾਂ ਪਤਾ ਨਹੀਂ ਆਪਾਂ ਤਾਂ ਬਸ ਆਪਣੇ ਆਰੇ ਲੱਗੇ ਹਾਂ ਕਿ ਆਪਾਂ ਆਹ ਵੀ ਚੀਜ਼ ਲੈਣੀ ਸੋਚ ਲੈਂਦੇ ਹਾਂ ਸੋਚਣਾ ਹਮੇਸ਼ਾ ਪੋਜ਼ਿਟਿਵ ਚਾਹੀਦਾ ਅਤੇ ਤਗੜਾ ਸੋਚਣਾ ਚਾਹੀਦਾ ਹੈ ਨਾ ਕਿ ਆਪਾਂ ਉਹ ਚੀਜ਼ ਸੋਚਣੀ ਚਾਹੀਦੀ ਜਿਹੜੀ ਆਪਣੀ ਕਾਜ ਨੇ ਸੋਚ ਕੇ ਬੰਦਾ ਰੱਖੇ ਯਾਰ ਆਹ ਚੀਜ਼ ਕਰਨੀ ਆ ਫਿਰ ਆਪਣੇ ਅੰਦਰ ਉਹ ਚੀਜ਼ ਦਾ ਆਉਂਦੇ ਨਾ ਪੈਦਾ ਹੁੰਦਾ ਆਪਣੇ ਅੰਦਰ ਕਹਿ ਲਈਏ ਕਿ ਯਾਰ ਜਨੂਨ ਪੈਦਾ ਹੁੰਦਾ ਉਹ ਚੀਜ਼ ਲੈਣ ਦਾ ਉਹ ਜਰੂਰ ਜਦੋਂ ਆਪਣੇ ਅੰਦਰ ਪੈਦਾ ਹੋਊਗਾ ਨਾ ਆਪਾਂ ਉਸ ਚੀਜ਼ ਲਈ ਮਿਹਨਤ ਕਰਾਂਗੇ ਫਿਰ ਤਾਂ ਕਰਕੇ ਸੋਚਣਾ ਤਗੜਾ ਚੱਲ ਵੀ ਮਿੱਤਰਾ ਚੱਲੀਏ ਫਿਰ ਨਿਸ਼ਾਨ ਨੂੰ ਉਠਾਈਏ ਸਿੱਖ ਤਾਂ ਸੁੱਤਾ ਬੜੀ ਲੇਟ ਉੱਠਦਾ ਮੈਨੂੰ ਫੋਨ ਬਹੁਤ ਲੇਟ ਕੀਤਾ ਫੋਨ ਨੇ ਉਦੋਂ ਮੈਨੂੰ ਕੀਤਾ ਜਦੋਂ ਸੌਂ ਗਏ ਉੱਠ ਪਿਆਣਾ ਹੈ ਨਾ ਉੱਠਦਿਆਂ ਸਾਰੀ ਫੋਨ ਇੱਧਰ ਕਰਦਾ ਤਾਂ ਯਾਰ ਨਹੀਂ ਫਿਲਮ ਦੇਖਣ ਡੇ ਸੀ ਮੈਂ ਚੱਲ ਫਿਲਮ ਬਾਅਦ 'ਚ ਵੇਖ ਲਵਾਂਗੇ ਪਹਿਲਾਂ ਸੱਜੀ ਕੋਲ ਚੱਲੀਏ ਕਿਉਂਕਿ ਮੈਂ ਅੱਜ ਰਾਤ ਨੂੰ ਵਾਪਸ ਚੱਲ ਜਾਣਾ ਵਾ ਪਿੰਡ ਜਾ ਕੇ ਕੱਦੂ ਵਾਲੇ ਬਲੌਗ ਵੀ ਬਣਾਉਣੇ ਬਸ ਹੁਣ ਉਸੇ ਕੰਮ 'ਤੇ ਆਪਾਂ ਪਿੰਡ ਜਾ ਕੇ ਸੱਜੀਏ ਆ ਜਾ ਲੈ ਵੀ ਮਤਲਬ 4:15 ਹੋ ਗਏ ਅਤੇ ਹੁਣ ਚੱਲੇ ਜੀ ਯਾਰ ਹੋਣੀ ਵੇਖੋ ਏਜੰਸੀ ਵਾਲੇ ਕੀ ਕਹਿੰਦੇ ਆ ਚਾਹ ਚੂਹ ਤਾਂ ਪੀ ਕੇ ਆਵਾਂ ਕਰਨਾ ਕੋ ਆਖ ਲੱਤੀ ਆਪਣੀ ਰਾਣੀ ਲਿਸ਼ਕਾਂ ਮਾਰਦੀ ਹੈ ਨਹੀਂ ਨਾ ਧੋਤੀ ਗਈ ਉਹ ਤਾਂ ਲਬੀੜੀ ਬੜੀ ਹੁੰਦਾ ਨਹੀਂ ਫਿਰ ਨਹੀਂ ਨਹੀਂ ਇਹਦੇ ਵਿੱਚ ਬਣਾਵਾਂਗੇ ਨਾ ਇਸ ਸਮੇਂ ਬਣਾਏਗੇ ਲਾ ਟੋਪੀ ਲਾ ਦੇ ਯਾਰ ਚਵਾ ਕਰਾਉਣ ਵਾਲੇ ਆ ਚੰਗੀ ਖਬਰ ਕੋਈ ਨੀ ਜੋ ਹੁੰਦਾ ਚੰਗੇ ਲਈ ਹੁੰਦਾ ਕੋਈ ਗੱਲ ਨਹੀਂ ਆ ਤੇਰਾ ਨਹੀਂ ਨਹੀਂ ਇਹਦੇ ਵਿੱਚ ਬਣਾਵਾਂਗੇ ਨਾ ਇਸ ਸਮੇਂ ਬਣਾਏਗੇ ਲਾ ਟੋਪੀ ਲਾ ਦੇ ਯਾਰ ਚਵਾ ਕਰਾਉਣ ਵਾਲੇ ਆ ਹਾਂ ਇੱਦਾਂ ਰਹਿ ਇੱਦਾਂ ਕੋਈ ਨਹੀਂ ਆ ਦੋ ਦਿਨ ਹੋ ਗਏ ਤੁਸੀਂ
ਕਰਨੀ ਵੇਲਾ ਕੀ ਕਹਿੰਦਾ ਸਾਜੋ ਏਜੰਸੀ ਵਾਲਾ ਕਹਿੰਦਾ ਆਜੋ ਉਹ ਕਹਿੰਦਾ ਆਜੋ ਸਰਵਿਸ ਇਹਦੀ ਹੋਣ ਵਾਲੀ ਆ ਤੇ ਕਿਲੋਮੀਟਰ 1380 ਚੱਲ ਗਈ ਆ ਯਾਰ ਤੇ ਕਰਾਉਣੀ ਯਾਰ ਤੇ ਕਰਾਉਣੀ ਟਾਈਮ ਨਹੀਂ ਲੱਗਾ ਆਪਾਂ ਜਾਣਾ ਕੱਲ ਨੂੰ ਪਿੰਡ ਨੂੰ ਸਰਵਿਸ ਆ ਵੀ ਹੋਣ ਵਾਲੀ ਆ ਦਾੜੀ ਕਟਵਾਉਣਾ ਇਹ ਕਰਾਉਂਦੇ ਆ ਪਾਗੇ ਪਹਿਲਾਂ ਗੱਡੀ ਦੀ ਕਰਾ ਕੇ ਲਈਏ ਫਿਰ ਆਪਣੀ ਕਰਾਉਂਦੇ ਆ ਕੰਮ ਵੇਲਾ ਨਿਸ਼ਾਨ ਦੇ ਇੱਥੋਂ ਮੈਂ ਹੱਲ ਲੈਣੇ ਭੇਜਿਆ ਤੇ ਫੜੂ ਵੀ ਕਰੀ ਜਾਂਦਾ ਵੇ ਕੀ ਬਾਤ ਬੱਲਾ ਬੱਲਾ ਹੀ ਪਈ ਆ ਤੇ ਕੰਮ ਕਿਹੜੇ ਭੇਜਿਆ ਤੇ ਕੰਮੀ ਕਿਹੜੀ ਲੱਗ ਪਿਆ ਜਾ ਕੇ ਹੈ ਮਿੱਤਰ ਪਹੁੰਚ ਗਏ ਆ ਸਰਸ ਵੀ ਕਰਕੇ ਦੇਣਗੇ ਤੇ ਚਾਹ ਪਾਣੀ ਵੀ ਪਿਆਉਣਗੇ ਗੱਡੀ ਦੀ ਪਹਿਲੀ ਸਰਵਿਸ ਲੈ ਚ ਮੈਨੂੰ ਇਹ ਦੱਸ ਪਹਿਲਾਂ ਬਸ ਇਹਨੂੰ ਲੈਜੈਂਡਰ ਕਹਿੰਦੇ ਆ ਹੈ ਇਹ ਮੈਨੂੰ ਰੰਗ ਨੀ ਪਸੰਦ ਆਇਆ ਜਿਹੜਾ ਆਹ ਨੀ ਆਹ ਰੰਗ ਨੀ ਪਸੰਦ ਆਇਆ ਮੈਨੂੰ ਇਹ ਤਾਂ ਰੰਗ ਤੁਹਾਨੂੰ ਚੇਂਜ ਕਰਾ ਦੇਣਾ ਪੈਣਾ ਲੈਜੈਂਡਰ ਨੀ ਲਈ
ਨਹੀਂ ਜੇ ਤੁਸੀਂ ਮੈਨੂੰ ਲੈਜੈਂਡਰ ਲੈ ਕੇ ਦੇਣੀ ਤਾਂ ਤੁਹਾਨੂੰ ਅੱਜ ਜਾਂ ਫਿਰ ਚੇਂਜ ਕਰਕੇ ਦੇਣੀ ਪੈਣੀਆਂ ਆਈਡੀਆਂ ਨਹੀਂ ਤੁਹਾਨੂੰ ਨਹੀਂ ਲੈਜੈਂਡਰ ਲੈ ਕੇ ਦੇਣੀ ਤੁਹਾਨੂੰ ਕੋਈ ਨਹੀਂ ਲੈ ਕੇ ਦੇਣੀ ਤੁਹਾਨੂੰ ਸਰਪ੍ਰਾਈਜ਼ ਲੈ ਕੇ ਦੇਣਾ ਅਸੀਂ ਗੱਜ ਦਾ ਟਰੱਕ ਲੈ ਕੇ ਦੇਣਾ ਤੁਹਾਨੂੰ ਨਵਾਂ ਲੱਗਾ ਉਹ ਮੈਨੂੰ ਪਸੰਦ ਨਹੀਂ ਯਾਰ ਉਹ ਤਾਂ ਲੈਸ ਦੇਣ ਦੇ ਆਪਾਂ 8-9 ਲੱਖ ਰੁਪਈਆ ਵੀ ਮਿੱਤਰਾ ਆ ਲੈ ਵੀ ਆ ਲੈਜੈਂਡਰ ਦੇ ਸਾਹਮਣੇ ਬੈਠੇ ਆ ਹੈ ਹੋ ਸਕਦਾ ਰੱਬ ਸਾਨੂੰ ਇਹੋ ਦੇ ਦੇ ਪਤਾ ਨਹੀਂ ਬਿਲਕੁਲ ਬੰਦ ਕਰਦਾ ਜੀ ਨੀ ਕਰਦਾ ਹੁਣ ਰੱਬ ਗੁਰੂ ਮਹਾਰਾਜ ਦੀ ਅਰਦਾਸ ਇਹੋ ਜਿਹੀ ਕੀਤੀ ਛੇਕ ਪੀ ਜਾਵਾਂਗੇ ਛੇਕ ਤਾਂ ਨੀ ਛੱਡਦਾ ਪਨੀਰ ਵੀ ਮਿਲਦਾ ਉਹਨਾਂ ਕੋਲੋਂ ਸਭ ਕੁਝ ਮਿਲਦਾ ਮਾੜੇ ਕੰਮ ਤੇ ਮਾੜੇ ਲੋਕਾਂ ਦੂਰ ਕਰਦੇ ਹੁਣ ਮਾੜੇ ਕੰਮ ਕਿਹੜੇ ਰੱਬ ਨੂੰ ਪਤਾ ਆਪੇ ਕਰ ਦੇਣਾ ਤੇ ਜਿਹੜੇ ਮਾੜੇ ਲੋਕ ਆ ਉਹ ਰੱਬ ਦੀ ਨਿਗਾਹ ਚ ਪਾਣੀ ਕਿਹੜੇ ਰੱਬ ਨੇ ਉਹ ਵੀ ਕਰ ਦੇਣੇ ਰਹਿ ਜਾਣੇ ਬਸ ਚੰਗੇ ਬੰਦੇ ਨਾਲ ਆਪਣੇ ਸਰਸ ਹੋ ਗਈ ਧੋਤੀ ਗੱਡੀ ਗੱਡੀ ਉਹ ਕਰਾਈ ਕੋਟਿੰਗ ਜੀ ਲੱਗਣ ਤੇ ਰਹੀ ਨੀ ਕੋਟਿੰਗ ਕਰਾਈ ਪੀਪੀਐਫ ਕਰ ਪੀਪੀਐਫ ਉਹ ਕਰਾਤਾ ਸੀ ਕਿ ਨਹੀਂ ਪਰਲੇ ਪਾਸੇ ਨਾ ਖੋਲ ਕੇ ਵੇਖੀ ਪੀਪੀਐਫ ਕਰਾਉਣਾ ਯਾਰ ਆ ਨਾ ਸਾਡੇ ਯਾਰ ਅੜਦੇ ਸੀ ਮੜੇ ਜੇ ਹੋ ਗਏ ਓਕੇ ਆ ਨਾ ਖੁੱਲ੍ਹਣ ਲੱਗੇ ਅੜ ਜਾਂਦਾ ਸੀ ਤੇ ਅਸੀਂ ਇਹ ਅੱਜ ਨਾਲੇ ਤੇਰੀ ਪਹਿਲੀ ਸਰਸ ਹੋਣੀ ਉਹ ਕਰਾਉਣਾ ਆ ਤੇ ਨਾਲੇ ਅਸੀਂ ਪੁੱਛਣ ਆਏ ਹਾਂ ਭਾਈ ਮੈਨੂੰ ਗੱਡੀ ਕਰਾਉਣ ਦੇਣੀ ਫਿਰ ਵੱਡੇ ਤੇ ਕਿਹੜੀ ਭਲਾ ਲੈਣੀ ਤੁਸੀਂ ਫੋਰਚੂਨ ਹੈ ਰੋਲਾ ਪਾ ਦਾਂਗਾ ਕਿਹੜੀ ਲੈਣੀ ਆ ਕਿਹੜੀ ਗਲੰਜਾ ਗਲੰਜਾ ਵੀ ਹੈਗੀ ਆ ਫੋਰਚੂਨਰ ਵਾਈਟ ਵੀ ਹੈਗੀ ਆ ਫੋਰਚੂਨਰ ਤੋਂ ਉੱਤੇ ਕੋਈ ਆਉਂਦੀ ਆ ਕੋਈ ਵਿਚਕਾਰ ਆਉਂਦੀ ਉਹ ਦੇ ਦਿਓ ਮੈਨੂੰ ਉਹ ਹਾਈਬ੍ਰਿਡ ਵੀ ਹੈਗੀ ਆ ਆਪਣੇ ਕੋਲ ਨੋਵਾ ਵੀ ਹੈਗੀ ਆ ਨਹੀਂ ਨਹੀਂ ਨੋਵਾ ਕਾਲੀ ਆ ਐਲ ਸੀ ਆ ਐਲ ਸੀ ਨਹੀਂ ਯਾਰ ਮੈਨੂੰ ਪਸੰਦ ਹੀ ਨਹੀਂ ਉਹ ਥੋੜੀ ਹੈ ਜਿਹੜੀ ਵੀ ਗੱਡੀ ਲੈਣੀ ਆ ਨਾ ਹਾਂ ਇਹਨਾਂ ਨੇ ਦੇਣੀ ਆ ਠੀਕ ਹੈ ਪਰ ਆਪਾਂ ਦੱਸਾਂਗੇ ਉਦੋਂ ਨਹੀਂ ਮੌਕੇ ਤੇ ਇਸ ਤਰ੍ਹਾਂ ਨਹੀਂ ਦੱਸੋ ਹਾਂ 6 ਮਹੀਨੇ ਪਏ ਬਰਥਡੇ ਚ ਉਦੋਂ ਕਹਿੰਦੇ ਦੇਣੀ ਆ 6 ਮਹੀਨੇ ਐਵੇਂ ਪਏ ਆ ਹਾਂ 6 ਦਿਨ ਬਾਅਦ ਨਹੀਂ ਕਿਹਨਾਂ ਲੈ ਆਉਣੀ ਹੈ ਇਹ ਤਾਂ ਗਲਾਰੀਆਂ ਦਾ ਨਹੀਂ ਪਤਾ ਕੁਝ 6 ਦਿਨ ਬਾਅਦ ਨਹੀਂ ਇੱਥੇ ਖਲੋਤੇ ਹੋਣਾ ਆਗੇ ਇਸ ਤਰ੍ਹਾਂ ਹੀ ਠੀਕ ਹੈ ਬਾਬਾ ਸੁੱਖ ਰੱਖੇ ਬਰਥਡੇ ਤੇ ਚੱਲ ਐ ਕੱਚਾ ਪੱਕਾ ਜਿਹਾ ਯਾਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ ਘਰ ਦੇ ਕੰਮ ਕਰਨ ਕਰਕੇ ਨਾ ਮਨ ਡਾਵਾਂ ਡੋਲ ਜਾ ਪਿਆ ਕਿ ਉੱਧਰ ਪੈਸੇ ਬੜੇ ਲੱਗਣ ਡਿਆ ਤੇ ਇਹਨਾਂ ਗੱਡੀ ਲੈ ਲਈਏ ਤੇ ਬਾਅਦ ਜਦੋਂ ਕੰਮ ਰੁਕ ਜੇ ਕੀ ਫੁੱਲਿਆ ਕਿੱਥੇ ਇਹ ਇੱਦਾਂ ਰਹਿਣੀਆਂ ਵਾ ਇਹ ਨਵਾਂ ਨਵਾਂ ਨੂੰ ਚਾਹ ਹੁੰਦਾ ਓਏ ਖਾਣਾ ਨਹੀਂ ਕੋਈ ਛੇਕ ਛੇਕ ਪੀ ਜੀ ਉਹਨਾਂ ਕੋਲ ਭੁੱਖ ਲੱਗੀ ਛੇਕ ਪੀ ਜੀ ਛੇਕ ਪੀ ਲਈਏ ਯਾਰ ਆਪਾਂ ਆਉਂਦੀ ਲੰਘਣਾ ਵਾ ਤੂੰ ਉੱਧਰ ਜਾਣਾ ਨਹੀਂ ਹਟਣਾ ਨਾ ਨਾ ਕੁਛ ਨਹੀਂ ਕਰਨਾ ਯਾਰ ਤੂੰ ਜਾਣਾ ਨਹੀਂ ਹਟਣਾ ਘਰੇ ਜਾਣਾ ਅੱਛਾ ਤੂੰ ਕੰਮ ਜਾਣਾ ਸੱਚ ਚੱਲ ਆ ਜਾ ਚੱਲ ਵੀ ਮਿੱਤਰਾ ਚਲੀਏ ਹੈ ਵਾਲ ਵੂਲ ਕਟਾਈਏ ਜਾ ਕੇ ਫਿਰ ਵੇਨੇ ਕੀ ਮਾਹੌਲ ਚੱਲ ਪਿੰਡ ਜਾਣ ਦਾ ਕੁਛ ਜੇ ਮਾਹੌਲ ਲੱਗਾ ਨਹੀਂ ਡਿਆ ਮੈਨੂੰ ਚਾਬੀ ਦੂਰ ਪਈ ਆ ਕਹਿੰਦੀ ਗੱਡੀ ਚਾਬੀ ਦੂਰ ਪਈ ਆ ਲੈ ਫਿਰ ਲਾਗੇ ਕਰ ਦਿੰਦੇ ਆ ਛਾਲਾ ਮਾਰਦੀ ਛਾਲਾ ਮਾਰਦੀ ਨਹੀਂ ਪਿਕਅਪ ਤੇ ਬਹੁਤ ਜ਼ਿਆਦੀ ਆ ਪਿਕਅਪ ਵਾਲਾਂ ਤੇ ਕੋਈ ਕਸਰ ਨਹੀਂ ਇਹਦੀ ਨਜ਼ਾਰਾ ਆਉਂਦਾ ਚਲਾ ਕੇ ਬਾਬਾ ਸੌਂ ਲੱਗੇ ਬਾਕੀ ਇੱਕ ਗੱਲ ਹੋਰ ਹੈ ਨਾ ਜਿੱਦਾਂ 2016 ਚ ਤੇ ਮਾਡਲ ਚੇਂਜ ਹੋਇਆ ਸੀ ਨਾ ਜਿੱਦਾਂ ਹੁਣ ਗਾੜੀ 17 ਚ ਫਿਰ ਥੋੜ੍ਹਾ ਚੇਂਜ ਕਰਤਾ 18 ਚ ਫਿਰ ਚੇਂਜ ਕਰਤਾ 19 ਚ ਆਹ ਜਿਹੜਾ 21 ਤੋਂ ਬਾਅਦ B6 ਮਾਡਲ ਆਇਆ ਇਹਦੇ ਤੇ ਇੰਜਨ 'ਚ ਬੜਕ ਬਹੁਤ ਜ਼ਿਆਦਾ ਯਾਰ ਮਤਲਬ ਬਹੁਤ ਜ਼ਿਆਦਾ ਪਿਕਅਪ ਜਦੋਂ ਸਪੋਰਟਸ ਮੋਡ ਤੇ ਲਾਉਣੀ ਨਹੀਂ ਦਿੰਦੀ ਲਾ ਲਓ ਸਾਹਿਬ ਤੁਸੀਂ ਜੇ ਸਪੋਰਟਸ ਮੋਡ ਦਿੱਤਾ ਤਾਂ ਅਸੀਂ ਉਦੋਂ ਦਾ ਲਾ ਕੇ ਨਹੀਂ ਵੇਖਿਆ ਨਾ ਛੱਬੇ ਵੀਰ ਦਾ ਲਾ ਕੇ ਵੇਖਿਆ ਗੱਡੀ ਦਾ ਅਤੇ ਨਾ ਇਹਦਾ ਲਾ ਕੇ ਵੇਖਿਆ ਮਤਲਬ ਕਿ ਉੱਦਾਂ ਨੋਰਮਲੀ ਪਿਕਅਪ ਬਹੁਤ ਜ਼ਿਆਦਾ ਆ ਕਈ ਭਰਾ ਮੈਨੂੰ ਕਮੈਂਟ ਵੀ ਕਰਦੇ ਕਿ ਬਈ ਗੱਡੀ ਲੈਣੀ ਫੋਰਚੂਨਰ ਹੀ ਐਂਡੈਵਰ ਲਈ ਐਂਡੈਵਰ ਜਾਣ ਮੇਰੀ ਮੈਂ ਪ੍ਰੈਫਰ ਤਾਂ ਨਹੀਂ ਕਰਦਾ ਕਿਉਂਕਿ ਐਂਡੈਵਰ ਦੀ ਹੋ ਗਈ ਏਜੰਸੀ ਬੰਦ ਮੈਂ ਸਹੀ ਸਲਾਹ ਦਿੰਦਾ ਭਰਾਵਾਂ ਵਾਲੀ ਜੇ ਕਿਸੇ ਭਰਾ ਨੇ ਲੈਣੀ ਹੋਵੇ ਹੁਣ ਫੋਰਚੂਨਰ ਹੀ ਲਿਓ ਬਾਕੀ ਜੇ ਕਿਸੇ ਵੀਰ ਦਾ ਬਜਟ ਘੱਟ ਆ ਜਿੱਦਾਂ 25-30 ਲੱਖ ਆ ਫਿਰ ਤੁਸੀਂ ਆਪਣੀ ਐਂਡੈਵਰ ਲੈ ਲਿਓ ਤਾਂ ਗੱਡੀ ਉਹ ਵੀ ਆਸਾਨ ਆ ਪੈ ਗਿਆ ਜਿਹੜੇ ਵੀਰ ਨੇ ਸਰਵਿਸ ਕਰਾ ਦਿੱਤੀ ਉਹਨੇ ਗੇਟ ਪਾਸ ਨੂੰ ਦੇਣ ਦਾ ਭੁੱਲ ਗਿਆ ਚੇਤਾ ਮੈਂ ਕਹਿੰਦਾ ਇਹਨੂੰ ਗੇਟ ਪਾਸ ਨਹੀਂ ਦਿੱਤਾ ਉਹਨਾਂ ਨੇ ਉਹ ਬਣਾਉਣ ਲੱਗੇ ਹਾਂ ਹਾਂਜੀ ਤੇ ਗੇਟ ਪਾਸ ਵੀ ਨਹੀਂ ਬਣਵਾਇਆ ਉਹ ਗੇਟ ਪਾਸ ਵੀ ਦੰਦਾ ਬਿਲਕੁਲ ਚੱਕਰ ਪੈ ਗਿਆ ਕਿੱਥੇ ਵਿਚਕਾਰ ਪਿਆ ਬਈ ਉਹ ਵਿਚ ਪਿਆ
ਗੱਡੀ ਤੋਹਫਾ ਹੀ ਆ ਪੂਰੀ ਸਾਹਣੇ ਓਕੇ ਰਿਪੋਰਟ ਆ ਬਾਕੀ ਹੁੰਦਾ ਕਿ ਜਿਹੜੀ ਚੀਜ਼ ਦੀ ਇੱਥੋਂ ਏਜੰਸੀ ਚੁੱਕੀ ਗਈ ਆ ਉਹ ਤੰਗੀ ਪਰੇਸ਼ਾਨੀ ਆਉਂਦੀ ਆ ਪਰ ਮੈਨੂੰ ਆਪਾਂ ਨੂੰ ਹਜੇ ਤੱਕ ਤਾਂ ਨਹੀਂ ਗਈ ਕਿਉਂਕਿ 2028 ਤੱਕ ਉਹਨਾਂ ਨੇ ਜਿਹੜੀਆਂ ਵਰਕਸ਼ਾਪ ਆ ਸਪੇਅਰ ਪਾਰਟ ਵਗੈਰਾ ਵਾਲੀਆਂ ਉਹ ਹਜੇ ਖੁੱਲੀਆਂ ਰੱਖੀਆਂ ਵਾ ਉਹ ਇੱਕ ਕਹਿ ਲਈਏ ਨਾ ਕਿ ਆਪਣੇ ਕੋਲ ਇੱਕ ਤੋਹਫਾ ਲਾ ਲਓ ਆਪਣੇ ਕੋਲ ਰਹਿ ਗਿਆ ਵਾ ਅਤੇ ਉਹਨੂੰ ਆਪਾਂ ਜਿੰਨਾ ਸਾਂਭ ਕੇ ਰੱਖਾਂਗੇ ਉਨਾ ਹੀ ਚੰਗਾ ਆ ਹੁਣ ਮੈਂ ਬਹੁਤ ਘੱਟ ਚਲਾਉਂਦਾ ਵਾ ਕਿਉਂਕਿ ਉਹ ਗੱਡੀ ਮੈਨੂੰ ਬਹੁਤ ਜ਼ਿਆਦਾ ਪਿਆਰੀ ਆ ਇਹ ਨਾ ਹੋਵੇ ਬਾਅਦ ਚੋਂ ਕੱਲ੍ਹ ਉਹਦਾ ਸਮਾਨ ਨਾ ਮਿਲੇ ਮੈਂ ਚਲਾਉਂਦਾ ਇਹਨੂੰ ਗੁੱਸਾ ਆਉਣਾ ਜੇ ਕੋਈ ਨਿੱਕਾ ਮੋਟਾ ਦਾ ਕੰਮ ਹੁੰਦਾ ਉਸਲੇ ਕਰਵਾ ਲਈਦਾ ਅਤੇ ਬਾਕੀ ਜਿਹਨੇ ਨਵੀਂ ਲੈਣੀ ਜਿਹਨੇ 40 ਤੋਂ ਪਲੱਸ ਜਿਹਨੇ 40 ਲੱਖ ਰੁਪਏ ਖਰਚਣਾ 40 ਤੋਂ 50 ਖਰਚਣਾ ਉਹ ਮੇਰਾ ਭਰਾ ਫੋਰਚੂਨਰ ਲਿਆ ਪੂਰੀ ਓਕੇ ਰਿਪੋਰਟ ਆ ਚੱਲ ਵੀ ਮਿੱਤਰਾ ਵੇਟ ਪੂਜਾ ਆਪਾਂ ਕਰ ਲਈ ਆ ਬਸ ਇਹ ਕਿ ਭੁੱਖ ਲੱਗੀ ਜ਼ਿਆਦੀ ਤਾਂ ਕਿ ਕੋਈ ਸ਼ੋਰਟ ਨਹੀਂ ਲਿਆ ਉੱਥੇ ਆਪਾਂ ਪੀਤਾ ਇਕੱਲਾ ਪ੍ਰੋਟੀਨ ਨੈਚੁਰਲ ਪ੍ਰੋਟੀਨ ਸ਼ੇਕ ਚਿਕਨ ਤੁਹਾਨੂੰ ਦੱਸਿਆ ਚਿਕਨ ਮੈਂ ਕਰਤਾ ਬੰਦ ਆਂਡੇ ਦੇ ਚਿਕਨ ਬੰਦ ਕਰਨ ਦਾ ਕਾਰਨ ਪਤਾ ਨਹੀਂ ਕੀ ਮੈਨੂੰ ਵੀ ਨਹੀਂ ਪਤਾ ਪਰ ਮੇਰਾ ਹੁਣ ਖਾਣ ਨੂੰ ਜੀ ਨਹੀਂ ਕਰਦਾ ਅਤੇ ਨਾ ਹੀ ਕਰੇ ਤਾਂ ਵਧੀਆ ਗੱਲ ਆ ਹੈ ਨਾ ਅਤੇ ਚੱਲਦੇ ਹਾਂ ਹੁਣ ਹੇਅਰ ਮਾਸਟਰ ਟਚਿੰਗ ਮਸ਼ੀਨ ਕਰਾ ਲਈਏ ਗੱਡੀ ਸਰਸਤ ਕਰਾ ਲਈਏ ਮੈਂ ਕਿਹਾ ਆਪਣੀ ਟਚਿੰਗ ਮਸ਼ੀਨ ਕਰਾ ਲਈਏ ਮਾੜੀ ਮੋਟੀ ਪਿੰਡ ਚੱਲ ਜਾਣਾ ਅੱਜ ਰਾਤ ਨੂੰ ਹੈ ਮਿੱਤਰਾ ਪਹੁੰਚ ਗਏ ਆਪਾਂ ਹੇਅਰ ਮਾਸਟਰ ਵਾਲੀ ਮਾਰਕੀਟ ਦੇ ਵਿੱਚ ਅਤੇ ਕਾਹਨੂੰ ਗੱਲਾਂ ਕਰਾਉਂਦੇ ਹਾਂ ਕਟਿੰਗ ਕੁਟਿੰਗ ਕਰਾਉਂਦੇ ਇੱਕ ਵਾਰ ਸੱਚੀਆਂ ਪਹੁੰਚ ਚੁੱਕੀਆਂ ਪਹਿਲਾਂ ਹੀ ਕਿਆ ਬਾਤ ਹੈ ਨਿਸ਼ਾਨ ਪਹਿਲਾਂ ਪਹੁੰਚਿਆ ਯਾਰ ਨਹੀਂ ਇਕੱਲੇ ਲੱਕੀ ਉੱਤਰ ਗਿਆ ਹੈ ਇਕੱਲੇ ਨੱਪੀ ਆਉਣ ਡੇ ਇਕੱਲੇ 2-3 ਦਿਨ ਹੋ ਗਏ ਆ ਮਿੱਤਰਾ ਸਨੀ ਕੋਲ ਪਹੁੰਚ ਗਏ ਅਤੇ ਸਨੀ ਨੇ ਨਾ ਅੱਜ ਮੈਨੂੰ ਗੱਲ ਦੱਸੀ ਆ ਕੋਈ ਬੰਦਾ ਆਪਣੇ ਵਲੋਗ ਵੇਖਦਾ ਅੱਜ ਸਨੀ ਨੂੰ ਮਿਲਿਆ ਅਤੇ ਸਨੀ ਨੂੰ ਦੁੱਧ ਫ੍ਰੀ ਪਾਉਣ ਡਿਆ ਵੀਰ ਸੱਚੀ ਗੱਲ ਧੰਨਵਾਦ ਹੈ ਮੇਰੀ ਜਾਨ ਤੁਸੀਂ ਇੰਨਾ ਮਾਨਤਨ ਕਰਦੇ ਜੇ ਮੇਰਾ ਉਹ ਬੰਦੇ ਨੇ ਅੱਜ ਸਨੀ ਦਾ ਇੱਕ ਹੋਰ ਕੰਮ ਕਰਾ ਕੇ ਦਿੱਤਾ ਅਤੇ ਥੈਂਕ ਯੂ ਮੇਰੇ ਭਰਾ ਦਾ ਬਾਈ ਇੰਨੇ ਬੰਦਿਆਂ ਤੋਂ ਫੋਨ ਕਰਾਏ ਨਾ ਕਿਸੇ ਬੰਦੇ ਨੇ ਕੰਮ ਨਹੀਂ ਕਰਾ ਕੇ ਦਿੱਤਾ ਹਾਂ ਕੁਦਰਤੀ ਉਹ ਟੱਕਰ ਗਿਆ ਮੈਨੂੰ ਉੱਥੇ ਵੇਖ ਲਓ ਯਾਰ ਅਤੇ ਮੈਨੂੰ ਕਹਿੰਦਾ ਕੀ ਹੋ ਗਿਆ ਸਨੀ ਵੀਰ ਮੈਂ ਕਿਹਾ ਯਾਰ ਕੋਈ ਚੱਕਰ ਪੈ ਗਿਆ ਥਾਣੇ ਦਾ ਕਹਿੰਦਾ ਕਿਆ ਚੱਕਰ ਪਿਆ ਉਹਨੂੰ ਮੈਂ ਸਾਰੀ ਗੱਲ ਦੱਸੀ ਹਾਂ ਮੈਨੂੰ ਲੈ ਗਿਆ ਆਪਦੇ ਵਹੀਕਲ ਤੇ ਬਿਠਾ ਕੇ ਵੇਖ ਲਾ ਇੱਕ ਫੋਨ ਮਾਰਿਆ ਉਹਨੇ ਇੱਕ ਫੋਨ ਤੇ ਵਜੇ ਨਾ ਕੰਮ ਹੋ ਗਿਆ ਮੰਨਦਾ ਫਿਰ ਆਪਣੇ ਭਰਾ ਬਾਈ ਸੱਚੀ ਗੱਲ ਇਹ ਮੈਂ ਸਾਰੇ ਜਿਹੜੇ ਆਪਣੇ ਭਰਾ ਵਲੋਗ ਵੇਖਦੇ ਨਾ ਜਾਨਾ ਆ ਆਪਣੀਆਂ ਜਾਨ ਮਾਰਦੇ ਆਪਣੇ ਤੋਂ ਬਸ ਉਹਨਾਂ ਨੂੰ ਡੱਕ ਡੱਕ ਕੇ ਰੱਖੀਦਾ ਕਿ ਤੁਸੀਂ ਜਿਹੜਾ ਸਾਡੇ ਮਾੜਾ ਕਰਦੇ ਉਹਨਾਂ ਨੂੰ ਕੁਛ ਨਹੀਂ ਕਹਿਣਾ ਬਸ ਫਾਇਦਾ ਹੀ ਕਰਨਾ ਸਾਰਿਆਂ ਦਾ ਮੈਨੂੰ ਉੱਥੇ ਮਿਲਿਆ ਸੀ ਬਾਹਰ ਕਹਿੰਦਾ ਬਾਈ ਆਪਾਂ ਤੁਹਾਡੇ ਵਲੋਗ ਦੇਖ ਲੈਂਦੇ ਹਾਂ ਅੱਛਾ ਅੱਛਾ ਬਈ ਠੀਕ ਆ ਠੀਕ ਆ ਤੇ ਕਹਿੰਦਾ ਬਾਈ ਆਪਣਾ ਦੁੱਧ ਦਾ ਕੰਮ ਆ ਤੁਹਾਡਾ ਜਗ੍ਹਾ ਦੱਸੋ ਕਹਿੰਦਾ ਮੈਂ ਦੁੱਧ ਪਾ ਕੇ ਜਾਇਆ ਕਰੂੰਗਾ ਯਾਰ ਸੱਚੀ ਵੀਰੇ ਮੈਂ ਜਿਹੜਾ ਵੀ ਭਰਾ ਗੁਰਵੀਰ ਦੇ ਕੋਲ ਆਇਆ ਮੈਂ ਇਹਨੇ ਬਾਈ ਨੇ ਮੈਨੂੰ ਗੱਲ ਦੱਸੀ ਮੇਰਾ ਮਨ ਖੁਸ਼ ਹੋ ਗਿਆ ਮੇਰਾ ਮਨ ਬੜਾ ਦੁਖੀ ਅੱਜ ਆਪਣਾ ਕੁੱਤੇ ਦੀ ਆ ਜਿਹੜਾ ਮਰ ਗਿਆ ਪਾਬਲੋ ਦਿਲ ਬੜਾ ਦੁਖੀ ਸੀ ਉਸ ਚੀਜ਼ ਤੋਂ ਅਤੇ ਅੱਜ ਆ ਵੀਰ ਦੀ ਗੱਲ ਸੁਣ ਕੇ ਥੋੜ੍ਹਾ ਮਨ ਨੂੰ ਨਾ ਤਸੱਲੀ ਹੋਈ ਆ ਸਕੂਨ ਮਿਲਿਆ ਕਿ ਯਾਰ ਇਹੋ ਜਿਹੇ ਸਾਡੇ ਭਰਾ ਵੀ ਹੈਗੇ ਜਿਹਨਾਂ ਨੂੰ ਕਦੀ ਮਿਲੇ ਤੱਕ ਨਹੀਂ ਆ ਅਤੇ ਸਾਡੇ ਸਰਕਲ ਦੇ ਜਿਹੜੇ ਬੰਦੇ ਉਹਨਾਂ ਦਾ ਫਾਇਦਾ ਕਿਤੇ ਨਾ ਕਿਤੇ ਉਹ ਕਰਾਉਂਦੇ ਰਹਿੰਦੇ ਯਾਰ ਧੰਨਵਾਦ ਮੇਰੀ ਜਾਨ ਲਵ ਯੂ ਆ ਜਿਹਦੇ ਵਾਸਤੇ ਰਹੋ ਵਾਸਤੇ ਨਜ਼ਾਰੇ ਲਓ ਇੱਦਾਂ ਹੀ ਹੈਂ ਠੀਕ ਆ ਚੱਲ ਕੱਟ ਮਾਰ ਫਿਰ ਤਗੜਾ ਆ ਕੌਲਾ ਕਟਿੰਗ ਕਰਤੀ ਇੱਧਰ ਵੇ ਹੈਂ ਆਹ ਸ਼ੇਪ ਚਾਹੀਦੀ ਬੜੇ ਭਰਾਵਾਂ ਦੇ ਮੈਸੇਜ ਆਏ ਕਹਿੰਦੇ ਵਾਲ ਛੋਟੇ ਕਰਾਏ ਥੋੜ੍ਹੀ ਦਾੜੀ ਛੋਟੀ ਕਰ ਮੁੱਛਾਂ ਨਿੱਕੀਆਂ ਮੈਂ ਕਰਤੀਆਂ ਸੀ ਨਾ ਮੁੱਛ ਕੇ ਵੱਡੀ ਛੋਟੀ ਬੱਲਾ ਬੱਲਾ ਦੁਕਾਨ ਵਾਲੇ ਕਰਾਉਣਾ ਪੈਣਾ ਰੁਪਈਆ 500 ਦੇਣਾ ਪੈਣਾ ਸਾਰੇ ਜਿਮ ਛੱਡੀ ਜਾਣ ਡੇ ਗਲਤ ਗੱਲ ਆ ਮੈਂ ਰੋਜ਼ ਕਹਿਣਾ ਗਲਤ ਰੁਟੀਨ ਸੈੱਟ ਕਰਨੀ ਆ ਮੇਰੀ ਆਪਣੀ ਰੁਟੀਨ ਨਹੀਂ ਸੈੱਟ ਹੋਣ ਦੀ ਥੋੜੀ ਦਾੜੀ ਛੋਟੀ ਕਰਾ ਲਾ ਫੱਬਣ ਡੇ ਪੈਣੇ ਆ ਬਾਕੀ ਕਰਾ ਲਿਆ ਓਕੇ ਰਿਪੋਰਟ ਕਿਉਂਕਿ ਥੋੜਾ ਟਾਈਮ ਬਾਅਦ ਨਾ ਚੀਜ਼ ਚੇਂਜ ਕਰਨੀ ਚਾਹੀਦੀ ਆ ਨਾਲੇ ਜਿਮ ਜੁਮ ਕਰਦੇ ਸ਼ੁਰੂ ਇੱਕ ਵਾਰ ਨਾ ਹੁਣ ਚਿਰ ਨੂੰ ਵਾਲ ਵੁਲ ਵੱਡੇ ਹੋਏ ਨੇ ਫਿਰ ਓਕੇ ਹੋ ਜਾਣਾ ਮਿੱਤਰਾ ਪਿੰਡ ਜਾਣ ਦਾ ਕੋਈ ਪਲੈਨ ਨਹੀਂ ਜੇ ਵੀਰ ਮੇਰੇ ਕੋਈ ਵੀ ਪਲੈਨ ਨਹੀਂ ਜੇ ਹੈਗਾ ਪਿੰਡ ਜਾਣ ਦਾ ਜੇ ਇਹਨੇ ਕੀ ਮਾਹੌਲ ਬਣਦਾ ਹੈ
ਅਜੇ ਖਾਈਏ ਪੀਏ ਗੈਂਗ ਸਾਰੀ ਇਕੱਠੀ ਹੋਣ ਡੀ ਸੱਬਲ ਗੈਂਗ ਯੂਨੋ ਸੱਬਲ ਗੈਂਗ ਇਕੱਠੀ ਹੋਣ ਡੀ ਨਿਸ਼ਾਨ ਦੇ ਫਲੈਟ ਦੇ ਵਿੱਚ ਅਤੇ ਵੇਹਨੇ ਕੀ ਮਾਹੌਲ ਬਣਦਾ ਕੋਈ ਨਹੀਂ ਪਿੰਡ ਕੱਲ੍ਹ ਚੱਲ ਜਾਂਗੇ ਹੈ ਪਰ ਕੀ ਯਾਰ ਤੁਹਾਡਾ ਇਕੱਲਾ ਹੀ ਆਇਆ ਜੀ ਹੈ मैं माली पिछो मर गया मां भी उन्होंने नपना पै गया छोड़िया गया ਤੁਹਾਡਾ ਯਾਰ ਮਰ ਗਿਆ ਜੀ ਉਹਨੂੰ ਬੜਾ ਦੁੱਖ ਹੋਇਆ ਜੀ ਸਹੁੰ ਲੱਗੇ ਯਾਰ ਹੂੰ ਹੋ ਗਈ ਲਵਾਈ ਫਿਰਦਾ ਖਲੋ ਜਾ ਇੱਕ ਮਿੰਟ ਛੱਡੀ ਵੀਰ ਵੀਰ ਛੱਡ ਜਾ ਚੁੱਕਾ ਤੈਨੂੰ ਭੱਜ ਚੁੱਕਾ ਮੈਂ ਪੁੱਤ ਨੂੰ ਹੂੰ ਇਹ ਭੱਜ ਭੱਜ ਪੈਰਾਂ ਨੂੰ ਪਤਾ ਕਿਉਂ ਪੈਂਦਾ ਕਿ ਮੈਨੂੰ ਚੁੱਕੋ ਹਾਂ ਚੁੱਕ ਲਿਆ ਹੁਣ ਬਸ ਖੁਸ਼ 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 ਹੈਂ चलिए अपने फ्लैट ते नहा धो के चलिए गुरुद्वारा साहिब गल्लां बातां करदे चूरी सानू ना चूरी दा टाइम लम्मा हो गया चूरी खांदे खांदे टाइम लग गया गल्लां बातां करन दे टाइम हो गया जी डेढ़ बज गया जी अज नहीं सौंदे यार नहीं सारी रात जे मूड बन गया तो रात में गड्डी फड़ के आप तुर पाना पिंड में नहीं तो फिर सवेर तड़के वेखा जे ना गया तो फिर उत्तों बाद वेखा की बनता है चलो ये भाई ले जा नीचे को पूरा डेढ़ बज लगा फ्लैट जाके नहावा धोवा नहा धो के फिर चला गुरु घर ठीक है मित्रा थार कढ़ते हैं दूजे फ्लैट चलते हैं भैया आ गए नहा धो के जिथे गड्डी लावांगे जिद्दन नवी लै के आए मैं ओ वाली थां ते गड्डी लाई सी ते फोटो खिंच के इंस्टाग्राम ते पोस्ट कीती पोस्ट ऐ जबान सलाई जांदी नींद आई जांदी पर आपां जाणा गुरु घर ते ओ पोस्ट ने कराती लाला लाला ਫਿਰ ਖਿੱਚ ਕੇ ਪਾਉਂਦੇ ਸਟੋਰੀ ਇੱਕ ਇੱਥੇ ਮਿੱਤਰਾ ਫਲੈਟ 'ਤੇ ਪਹੁੰਚ ਗਏ ਯਾਰ ਹੁਣੀ ਅਤੇ ਹੁਣ ਨਹਾਵਾਂ ਧੋਵਾਂਗੇ ਪਰ ਭੁੱਖ ਬਹੁਤ ਲੱਗ ਗਈ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ 2 ਵੱਜ ਗਏ ਹੈ ਨਾ 2:30 ਵਜੇ ਤੱਕ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ ਅਤੇ ਪਹਿਲਾਂ ਕੁਛ ਖਾ ਪੀ ਲਈਏ ਖਾ ਪੀ ਕੇ ਫਿਰ ਨਹਾ ਕੇ ਅਤੇ ਫਿਰ ਚੱਲਦੇ ਹਾਂ ਪਹਿਲਾਂ ਮੈਂ ਲੱਗਦਾ ਪਹਿਲਾਂ ਨਹਾਵਾਂ ਪਰ ਨਾ ਮੈਂ ਤੁਹਾਨੂੰ ਪਤਾ ਥੋੜ੍ਹਾ ਜਿਹਾ ਕਰਪਣੇ ਨਹਾਉਣਾ ਆਪਣਾ ਥੋੜ੍ਹੇ ਜਿਹੇ ਹੈ ਨਾ ਠੰਡੇ ਪਾਣੀ ਦਾ ਨਹਾਉਣ ਲੱਗਿਆ ਜਾਨ ਨਿਕਲ ਜਾਂਦੀ ਹੈ ਅਤੇ ਬ੍ਰੈਡ ਬਰੁੱਡ ਖਾ ਲਈ ਮੈਂ ਅੱਜ ਮੈਂ ਪਾਣੀ ਗਰਮ ਹੋ ਜੂਗਾ ਮਿੱਤਰ ਅੱਜ ਅਜੇ ਤੱਕ ਪਾਣੀ ਗਰਮ ਹੁੰਦਾ ਅੱਜ ਤੁਹਾਡਾ ਮੈਂ ਕੋਈ ਗੱਲ ਕਰਦਾ ਮੈਂ ਬ੍ਰੈਡ ਖਾਣ ਡਿਆ ਵਿਹਲਾ ਬਹਿ ਕੇ ਅਤੇ ਮੈਂ ਨਾ ਇੱਕ ਕਮੈਂਟ ਦਾ ਸਕਰੀਨਸ਼ੋਟ ਮਾਰ ਕੇ ਰੱਖਿਆ ਸੀ ਬਾਈ ਨੇ ਇੱਕ ਸਵਾਲ ਪੁੱਛਿਆ ਸੀ ਕਿਉਂਕਿ ਤੁਹਾਡੇ ਕਮੈਂਟ ਨਾ ਮੇਰੇ ਲਈ ਇੱਕ ਸਵਾਲ ਦੀ ਤਰ੍ਹਾਂ ਹੁੰਦੇ ਆ ਕਿ ਮੇਰੇ ਲਈ ਉਹ ਸਵਾਲ ਹੀ ਹੁੰਦੇ ਆ ਅਤੇ ਉਹ ਸਵਾਲ ਹੀ ਅਤੇ ਕਮੈਂਟ ਹੀ ਬਾਈ ਦਾ ਬਾਈ ਕਹਿੰਦਾ ਕਿ ਤੇਰੇ ਜਿੰਨੇ ਯਾਰ ਦੋਸਤ ਆ ਸਾਰੇ ਵੱਡੇ ਆ ਵੱਡੀਆਂ ਗੱਡੀਆਂ ਵਾਲੇ ਆ ਤੂੰ ਤਾਂ ਯਾਰ ਬਣਾਏ ਆ ਕਿ ਤੂੰ ਵੱਡਿਆਂ ਨਾਲ ਜਾਰੀ ਲਾ ਕੇ ਰੱਖਦਾ ਵਾਂ ਜੇ ਉਹ ਬੜਾ ਸੋਹਣਾ ਉਹਦੇ ਕਮੈਂਟ ਸੋਹਣਾ ਕਮੈਂਟ ਸੀ ਮੈਨੂੰ ਵਧੀਆ ਲੱਗਾ ਉਹਦੀ ਗੱਲ ਬਾਈ ਦੀ ਕਿ ਉਹ ਬਾਈ ਨੂੰ ਦੱਸਣਾ ਚਾਹੁੰਦਾ ਜਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਮੇਰੇ ਜਿੰਨੇ ਵੀ ਯਾਰ ਆ ਨਾ ਅਸੀਂ ਜਿੰਨੇ ਵੀ ਮੇਰੇ ਨਾਲ ਤੁਰੇ ਫਿਰਦੇ ਆ ਜਿੰਨੇ ਵੀ ਮੇਰੇ ਸੱਜਣ ਮਿੱਤਰ ਆ ਉਹ ਸਾਰੇ ਮਾੜੇ ਹਾਲਾਤਾਂ 'ਚੋਂ ਲੰਘ ਕੇ ਹੀ ਆਏ ਆ ਅਤੇ ਮੇਰੇ ਨਾਲ ਆ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਆ ਉਹ ਨਾਲ ਚੱਲਦੇ ਆਏ ਗੁੱਸੇ ਨਰਾਜ਼ੀਆਂ ਯਾਰਾਂ 'ਚ ਬੜੀਆਂ ਹੁੰਦੀਆਂ ਰਹਿੰਦੀਆਂ ਵਾਂ ਠੀਕ ਹੈ ਗੁੱਸੇ ਹੋ ਗਏ ਅਸੀਂ ਨਹੀਂ ਬੋਲਦਾ ਇਹ ਹੋਵਾਂਗੇ ਵੱਖਰੀ ਗੱਲ ਆ ਪਰ ਜੇ ਕਿਸੇ ਵੀ ਯਾਰ 'ਤੇ ਸਾਡੇ 'ਤੇ ਮਾੜਾ ਟਾਈਮ ਆਊਗਾ ਨਾ ਅੱਜ ਵੀ ਜੇ ਉਹਨੂੰ ਫੋਨ ਕਰੂਗਾ ਕਿ ਬਈ ਆ ਮੈਨੂੰ ਕੰਮ ਆ ਆਓ ਅਤੇ ਭੱਜ ਕੇ ਜਾਵਾਂਗੇ ਸਾਰੇ ਗੁੱਸੇ ਨਰਾਜ਼ਗੀਆਂ ਭੁੱਲ ਕੇ ਅਤੇ ਉਹ ਜਿੰਨੇ ਵੀ ਅੱਜ ਵੱਡੇ ਹੋਏ ਜਾਂ ਵੱਡੀਆਂ ਗੱਡੀਆਂ ਲਈ ਫਿਰਦੇ ਉਹਨਾਂ ਦੀ ਮਿਹਨਤ ਆ ਠੀਕ ਹੈ ਨਾ ਕੋਈ ਜੰਮਦਾ ਨਹੀਂ ਤਗੜਾ ਮੇਰੇ ਯਾਰਾਂ 'ਚ ਹੋਇਆ ਕੋਈ ਲੈਣ ਲਾਉਣ ਜੰਮਦਾ ਨਹੀਂ ਹੈਗਾ ਸੀ ਮੇਰੇ ਯਾਰਾਂ ਦੇ ਵਿੱਚੋਂ ਸਾਰੇ ਮਿਹਨਤ ਕਰਕੇ ਤਾਂ ਉੱਠੇ ਆ ਅਤੇ ਸਾਰਿਆਂ ਨੇ ਹੁਣ ਅੱਜ ਵੱਡੀਆਂ ਗੱਡੀਆਂ ਲੈਣ ਜੋਗੇ ਇਹਦੇ ਵੱਡੀਆਂ ਗੱਡੀਆਂ ਉਹ ਲੈਣ ਡੇ ਆ ਠੀਕ ਹੈ ਮੇਰੀ ਜਾਨ ਹੱਡ ਮੇਰੇ ਯਾਰਾਂ 'ਚ ਕੋਈ ਜੰਮ ਦਾ ਤਗੜਾ ਨਹੀਂ ਹੈਗਾ ਸੀ ਕਿ ਹਾਂ ਵੀ ਕੋਈ ਕਿਸੇ ਨੂੰ ਜੱਦੀ ਵੀਡੀਓ ਬੰਦ ਹੋ ਗਈ ਜਲਦੀ ਜਲਦੀ ਫੋਨ ਦੀ ਮੈਮਰੀ ਭਰ ਗਈ 256 GB ਫੋਨ ਹੈ ਮੇਰਾ ਤਾਂ ਸਾਰਾ ਵਲੋਗ ਹੁੰਦੇ ਆ ਆਪਣੇ 40 ਮਿੰਟ ਦੇ ਇੱਕ ਵਲੋਗ ਸ਼ੂਟ ਕਰੋ ਦੂਜਾ ਕਰਨ ਡੇਦਾ ਤਾਂ ਭਰ ਜਾਂਦਾ ਅਤੇ ਗੱਲ ਵਿੱਚ ਰਹਿ ਗਈ ਗੱਲ ਇਹ ਕੋਈ ਜੱਦੀ ਪੁਰਖੀ ਨਹੀਂ ਜਿਨ੍ਹਾਂ ਨੂੰ 100-100 ਗੱਲਾਂ ਪੈਲੀ ਆਉਂਦੀ ਸਾਰੇ ਵਿਚਾਰੇ ਮੇਰੇ ਨਾਲ ਦੇ ਮਿਹਨਤ ਕਰ ਕਰਕੇ ਤਾਂ ਉਹਨੂੰ ਗਏ ਆ ਅਤੇ ਜਾਣ ਡੇ ਆ ਹਜੇ ਵੀ ਕਿੱਥੇ ਪਹੁੰਚ ਗਏ ਆ ਜੇ ਵੀ ਆਪਾਂ ਆਪਣੇ ਆਰੇ ਲੱਗੇ ਵਿਚਾਰੇ ਸਾਰੇ ਹੀ ਸੋ ਕਿਸੇ ਵੀ ਯਾਰ ਤਾਂ ਅਸੀਂ ਪੱਲਾ ਨਹੀਂ ਛੱਡਿਆ ਨਾ ਸਾਡਾ ਕਿਸੇ ਛੱਡਿਆ ਵਾ ਠੀਕ ਹੈ ਕੁਝ ਕਰ ਲਾਂਗੇ ਇੱਕ ਦੂਜੇ ਤੋਂ ਪਿੱਛੇ ਜ਼ਰੂਰ ਹੋਏ ਆਵਾਂਗੇ
ਪਰ ਇਹ ਨਹੀਂ ਆ ਕਿ ਹਾਂ ਵੀ ਜੇ ਲੋੜ ਪਊਗੀ ਤਾਂ ਜਾਵਾਂਗੇ ਨਹੀਂ, ਠੀਕ ਹੈ। ਗੁੱਸੇ ਦੇ ਰਾਜੀਆਂ ਕੀ ਚ ਨਹੀਂ ਹੁੰਦੀਆਂ, ਅੱਜ ਕੱਲ੍ਹ ਮਾਂ ਪਿਓ ਭੈਣ ਭਰਾ ਇਹ ਆਪਣੇ ਕਰੀਬੀ ਰਿਸ਼ਤੇ ਆ, ਤਾਂ ਆਪਾਂ ਇਹਨਾਂ ਨੂੰ ਗੁੱਸੇ ਨਾਰਾਜ਼ ਹੋ ਜਾਂਦੇ ਉਹ ਤਾਂ ਫਿਰ ਵੀ ਆਪਣੇ ਯਾਰ ਆ, ਹੈ ਨਾ, ਖੂਨ ਦੇ ਰਿਸ਼ਤਿਆਂ ਦੇ ਵਿੱਚ ਆਪਾਂ ਫਿੱਕ ਪਾਈ ਫਿਰਦੇ ਹਾਂ, ਅਤੇ ਯਾਰਾਂ ਨਾਲ ਗੁੱਸੇ ਨਾਰਾਜ਼ੀਆਂ ਹੁੰਦੀਆਂ ਰਹਿੰਦੀਆਂ, ਯਾਰਾਂ ਨਾਲ ਗੁੱਸੇ ਨਾਰਾਜ਼ੀਆਂ ਜ਼ਿਆਦੀਆਂ ਹੁੰਦੀਆਂ ਕਿਉਂਕਿ ਆਪਾਂ ਡੇਲੀ ਇੱਕ ਦੂਜੇ ਨੂੰ ਮਿਲਣਾ, ਇੱਕ ਦੂਜੇ ਦੇ ਕੰਮ ਆਉਣਾ ਨਹੀਂ ਆਉਣਾ, ਠੀਕ ਆ, ਕਈ ਵਾਰ ਆਪਾਂ ਬਿਜ਼ੀ ਹੁੰਦੇ ਹਾਂ, ਇੱਕ ਦੂਜੇ ਦੇ ਕੰਮ ਨਹੀਂ ਆ ਸਕਦੇ, ਉੱਥੇ ਆਪਣੇ ਗੁੱਸੇ ਨਾਰਾਜ਼ੀਆਂ ਪੈਦਾ ਹੋ ਜਾਂਦੀਆਂ, ਬੜਾ ਕੁਛ ਹੁੰਦਾ ਯਾਰੀ ਦੋਸਤੀ ਵਿੱਚ, ਬੜਾ ਕੁਛ ਝੱਲਣਾ ਵੀ ਪੈਂਦਾ ਵਾ, ਯਾਰੀ ਨਿਭਾਉਣ ਵਾਸਤੇ ਬੜਾ ਕੁਛ ਸਹਿਣਾ ਪੈਂਦਾ, ਮਿਸ ਅੱਜ ਕੱਲ੍ਹ ਦੀ ਯਾਰੀ ਦੇ ਵਿੱਚ ਸਭ ਤੋਂ ਦਰਾੜ ਪੈਣ ਦੇ ਕਾਰਨ ਕੀ ਆ, ਮਿਸ ਅੰਡਰਸਟੈਂਡਿੰਗ, ਉਹਨੇ ਮੇਰੇ ਬਾਰੇ ਆਹ ਕਹਿਤਾ ਜੀ, ਉਹਨੇ ਮੇਰੇ ਬਾਰੇ ਆਹ ਕਹਿਤਾ, ਅਤੇ ਇਹ ਜਿਹੜੇ ਦੱਸਣ ਵਾਲੇ ਵਿੱਚ ਹੁੰਦੇ ਆ, ਹੁਣ ਕੁੜੀ ਆ ਵਿੰਦਲੇ ਕਹਿ ਸਕਦਾ ਉਹਨਾਂ ਨੂੰ ਮੈਂ, ਉਹ ਆ ਕੇ ਉਂਗਲ ਲਾ ਦਿੰਦੇ ਤੇਰੇ ਬਾਰੇ, ਉਹ ਇੱਦਾਂ ਕਹਿੰਦਾ ਇਹਨੂੰ ਪੁੱਛੀ ਨਾ, ਪਰ ਮੈਂ ਤੈਨੂੰ ਦੱਸਤਾ ਜੀ, ਇੱਥੋਂ ਫਿੱਕ ਪੈਣਾ ਸ਼ੁਰੂ ਹੋ ਜਾਂਦਾ ਬਸ। ਬਾਕੀ ਅੱਜ ਕੱਲ੍ਹ ਦਾ ਸਿਸਟਮ ਹੀ ਇਹੋ ਜਿਹਾ ਬਣਿਆ ਪਿਆ ਕਿ ਸਬਰ ਹੈ ਨਹੀਂ ਕਿਸੇ 'ਚ, ਸੁਭਾਅ ਸਾਰਿਆਂ ਦੇ ਗੁੱਸੇ ਵਾਲੇ ਆ, ਮਾੜੀ ਜਿਹੀ ਗੱਲ ਸੁਣ ਕੇ ਭੜਕ ਉੱਠਦੇ ਆ, ਅਤੇ ਇਹ ਨਹੀਂ ਅਗਲੇ ਨੂੰ ਪੁੱਛ ਲਈਏ। ਸੋ ਆਪਾਂ ਤਾਂ ਗੁਰੂ ਘਰ ਜਾਈਦਾ, ਉਹਦੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਾਈਦੀ, ਜੇ ਕੋਈ ਚੰਗੀ ਕਰੇ ਤਾਂ ਵੀ ਠੀਕ ਹੈ, ਮਾੜੀ ਕਰਜੇ ਤਾਂ ਵੀ ਠੀਕ ਆ, ਵਿਹਲੋ ਹੁਣ 2 ਵੱਜ ਗਏ ਤਾਂ ਵੀ ਮੈਂ ਗੁਰੂ ਘਰ ਜਾਣਾ, ਕਿਉਂਕਿ ਮੇਰਾ ਸਭ ਤੋਂ ਜ਼ਿਆਦਾ ਪਿਆਰੀ ਉਹ ਸੱਚੇ ਮਾਲਕ ਨਾਲ ਜਿਹਨੇ ਮੈਨੂੰ ਇਹ ਜ਼ਿੰਦਗੀ ਦਿੱਤੀ ਆ, ਹੈ ਨਾ, ਬਸ ਉਹਦੇ ਆਪਾਂ ਸ਼ੁਕਰਗੁਜ਼ਾਰ ਆ, ਉਹਦੇ ਘਰ ਜਾ ਕੇ ਅਰਦਾਸ ਬੇਨਤੀ ਕਰਾਈਦੀ, ਜੇ ਕੋਈ ਚੰਗੀ ਕਢੇ ਤਾਂ ਵੀ ਠੀਕ ਹੈ, ਮਾੜੀ ਕਰਜੇ ਤਾਂ ਵੀ ਠੀਕ ਆ, ਬਸ ਉਹਦਾ ਭਾਣਾ ਮੰਨ ਲਈਦਾ ਵਾ, ਸਬਰ ਕੀਤਾ ਗੱਲ ਮੁੱਕਦੀ ਆ। ਸਬਰ ਦੀ ਗੱਲ ਵੀ ਤੁਹਾਨੂੰ ਦੱਸੂ, ਜਿਹੜਾ ਬੰਦਾ ਸਬਰ ਕਰ ਗਿਆ ਉਹ ਤੁਹਾਨੂੰ ਦੱਸੂ, ਉਹਦਾ ਮੈਂ ਇੱਕ ਲਾਈਨ ਵੀ ਲਿਖੀ ਖੇਤ 'ਤੇ, ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣਾ ਵਾ, ਜਦੋਂ ਉੱਥੋਂ ਅਰਦਾਸ ਬੇਨਤੀ ਕਰਕੇ ਪਾਠ ਕਰਕੇ ਬਾਹਰ ਆਵਾਂਗੇ, ਫਿਰ ਤੁਹਾਨੂੰ ਮੈਂ ਸਾਰੀ ਗੱਲ ਸੁਣਾਵਾਂਗਾ ਉਸ ਚੀਜ਼ ਦੀ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ, ਬਹੁਤ ਹੋ ਗਈਆਂ ਗੱਲਾਂ, ਵੀ ਮਤਰਾ ਹੋ ਗਈ ਯਾਰ, ਹੋਣੀ ਰੈਡੀ, ਅਤੇ ਰੈਡੀ ਹੁੰਦੇ ਹੁੰਦੇ ਆਪਾਂ 2:30 ਦੇ ਉੱਤੇ ਟਾਈਮ ਹੋ ਗਿਆ, ਅਤੇ ਰੈਡੀ ਵੀ ਆਪਾਂ ਇਸ ਹਿਸਾਬ ਨਾਲ ਹੋਏ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਨਿਸ਼ਾਨ ਕੋਲ ਚੱਲਦੇ ਹਾਂ, ਨਿਸ਼ਾਨ ਜਾਗਦਾ ਹੀ ਆ, ਫੋਨ ਕੀਤਾ ਅਤੇ ਉੱਥੇ ਜੇ ਤਾਂ ਦਿਲ ਕੀਤਾ ਸੌਂ ਜਾਵਾਂਗੇ, ਨਹੀਂ ਤਾਂ ਫਿਰ ਬੋਰੀ ਬਿਸਤਰਾ ਆਪਾਂ ਪੈਕ ਕਰ ਲਿਆ ਅਤੇ ਪਿੰਡ ਨੂੰ ਗੋਲੀ ਹੋ ਜਾਵਾਂਗੇ, ਹੈ ਨਾ, ਜਿੱਦਾਂ ਦਾ ਮੂਡ ਆਇਆ ਉੱਧਰ ਨੂੰ ਆਪਾਂ ਤੁਰ ਪੈਣਾ, ਪਹਿਲਾਂ ਚੱਲੀਏ ਗੁਰੂ ਮਹਾਰਾਜ ਦੇ ਘਰ। ਐਵੇਂ ਮਿੱਤਰਾਂ ਬੋਰੀ ਬਿਸਤਰਾ ਆਪਾਂ ਇਸ ਹਿਸਾਬ ਨਾਲ ਪੈਕ ਕੀਤਾ, ਅਤੇ ਦਿਲ ਕੀਤਾ ਤਾਂ ਉੱਥੋਂ ਆਪਾਂ ਪਹਿਲਾਂ ਨਿਕਲ ਜਾਣਾ ਪਿੰਡ ਨੂੰ, ਬਾਕੀ ਵੇਖਦੇ ਹਾਂ ਕੀ ਮਾਹੌਲ ਬਣਦਾ। ਚੱਲ ਵੀ ਰਾਣੀਏ, ਚੱਲੀਏ ਗੁਰੂ ਘਰ। ਲੈ ਵੀ ਮਿੱਤਰਾ ਪਹੁੰਚ ਗਏ ਆਪਾਂ ਗੁਰੂ ਮਹਾਰਾਜ ਦੇ ਘਰ, ਕਰੀਏ ਦਰਸ਼ਨ ਮੇਲੇ, ਹੈਂ ਤੁਹਾਡੇ ਸਾਰੇ ਹੀ ਅਰਦਾਸ ਕਰਦਾ, ਤੁਹਾਨੂੰ ਪਤਾ ਮੈਂ ਕਿ ਮੇਰੇ ਸਾਰੇ ਵੀਰ ਭਰਾ ਜਿਹੜੇ ਵੇਂਦੇ ਆ, ਰੱਬਾ ਉਹਨਾਂ ਦਾ ਵੀ ਭਲਾ ਕਰੀ, ਮਤਲਬ ਸਰਬੱਤ ਦਾ ਭਲਾ ਕਰੀ ਮਾਲਕਾ। ਲੈ ਵੀ ਮਿੱਤਰਾ, ਗੁਰੂ ਮਹਾਰਾਜ ਦਰਸ਼ਨ ਮੇਲੇ ਆਪਾਂ ਕਰ ਲਏ ਆ, ਅਤੇ ਤੁਹਾਨੂੰ ਜਿਹੜੀ ਸਬਰ ਦੀ ਗੱਲ ਦੱਸਣੀ ਸੀ ਨਾ, ਮੈਂ ਬੜਾ ਸੋਹਣਾ ਹੀ ਤੁਹਾਨੂੰ ਇੱਕ ਹਿੰਟ ਦਊਂਗਾ ਮੈਂ, ਬਾਕੀ ਤੁਹਾਡੀ ਮਰਜ਼ੀ ਮੰਨਣੀ ਨਹੀਂ ਮੰਨਣੀ। ਮਿੱਤਰਾ ਗੱਲ ਉਹ ਇੱਦਾਂ ਸੀ, ਹੁਣੇ ਮੈਂ ਚੀਜ਼ ਲਿਖ ਕੇ ਪਾ ਕੇ ਹਟਿਆ ਸਨੈਪਚੈਟ 'ਤੇ, ਕਿ ਜਿਹੜੇ ਬੰਦੇ ਨੂੰ, ਜਿਹੜਾ ਬੰਦਾ ਸਬਰ ਜਿਹਨੂੰ ਕਰਨਾ ਆ ਗਿਆ ਨਾ, ਉਹ ਬੰਦਾ ਦੁਨੀਆਂ ਦੇ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਇੱਕ ਹਿਸਾਬ ਦਾ, ਕਿਉਂਕਿ ਸਬਰ ਸਭ ਤੋਂ ਵੱਡੀ ਚੀਜ਼ ਆ, ਜੇ ਆਪਾਂ ਗੁਰੂ ਮਹਾਰਾਜ 'ਤੇ ਯਕੀਨ ਕਰਦੇ ਹਾਂ ਨਾ, ਅਤੇ ਆਪਾਂ ਨੂੰ ਸਬਰ ਕਰਨਾ ਚਾਹੀਦਾ। ਕਈ ਵਾਰ ਆਪਾਂ ਜਾ ਕੇ ਗੁਰਦੁਆਰਾ ਸਾਹਿਬ ਕੋਈ ਨਾ ਕੋਈ ਚੀਜ਼ ਮੰਗਦੇ ਹਾਂ ਨਾ, ਕਿ ਰੱਬਾ ਸਾਨੂੰ ਆਹ ਦੇ ਦੀ, ਸਾਨੂੰ ਆਹ ਦੇ ਦੀ, ਕਦੀ ਮੰਗਣਾ ਨਹੀਂ ਚਾਹੀਦਾ, ਬਸ ਸ਼ੁਕਰ ਹੀ ਕਰਨਾ ਚਾਹੀਦਾ ਜੋ ਆਪਣੇ ਕੋਲ ਹੈਗਾ। ਕਈ ਵਾਰ ਆਪਾਂ ਕੋਈ ਚੀਜ਼ ਮੰਗਦੇ, ਮੰਨ ਲਓ ਮੈਂ ਤਾਂ ਹਿੰਟ ਦਿੰਦਾ, ਮੈਂ ਗੁਰੂ ਕੋਲੋਂ ਗੱਡੀ ਮੰਗਦਾ ਕਿ ਰੱਬਾ ਮੈਨੂੰ ਅੰਡੈਵਰ ਗੱਡੀ ਦੇ ਦੇ, ਜਾਂ ਮੈਨੂੰ ਫੋਰਚੂਨਰ ਦੇ ਦੇ, ਰੱਬਾ ਮੇਹਰ ਕਰ ਫਲਾਂ ਡਿੰਗ, ਆਪਾਂ ਕੁਛ ਵੀ ਮੰਗਦੇ ਹਾਂ, ਕੀ ਪਤਾ ਰੱਬ ਨੇ ਆਪਣੇ ਵਾਸਤੇ ਰੇਂਜ ਰੋਵਰ ਨਹੀਂ ਸੋਚ ਕੇ ਰੱਖੀ, ਹੈ ਨਾ, ਜੋ ਕੁਛ ਕੋਲ ਹੈਗਾ ਵਾ ਉਹਦਾ ਬਸ ਸ਼ੁਕਰ ਕਰੋ, ਰੱਬ ਨੇ ਕੀ ਦੇਣਾ ਵਾ ਇਹ ਉਹਨੂੰ ਪਤਾ ਆ, ਉਹਨੇ ਆਪਾਂ ਨੂੰ ਭੇਜਿਆ, ਉਹਨੂੰ ਆਪਣੀ ਫਿਕਰ ਆ, ਹੈ ਨਾ, ਤਾਂ ਕਰਕੇ ਸਬਰ ਕਰੋ, ਮਿਹਨਤ ਕਰੋ, ਬਸ ਉਹਦੇ ਘਰ ਜਾਓ, ਉਹਦਾ ਨਾਂ ਜਪੋ, ਉਹ ਆਪਣਾ ਪਿਓ ਆ ਸਾਰਿਆਂ ਦਾ, ਅਤੇ ਪਿਓ ਨੂੰ ਆਪਣੇ ਪੁੱਤ ਦਾ ਫਿਕਰ ਹੁੰਦਾ ਆ, ਹੈ ਨਾ, ਇਹ ਚੀਜ਼ ਸੋਚ ਕੇ ਰਹੇ ਕਿ ਜਿਹੜਾ ਪਿਓ ਹੁੰਦੇ ਨਾ ਆਪਣੇ ਪੁੱਤ ਦਾ, ਅੱਜ ਕੱਲ੍ਹ ਤਾਂ ਉਹ ਚੀਜ਼ਾਂ ਨਹੀਂ ਰਹੀਆਂ ਆਪਣੇ, ਜੇ ਆਪਾਂ ਵੇਖੀਏ ਨਾ ਇਨਸਾਨ ਦੇ ਹਿਸਾਬ ਨਾਲ, ਕਿ ਨਾ ਪੁੱਤਾਂ ਨੂੰ ਪਿਓਾਂ ਦਾ ਫਿਕਰ ਆ ਅਤੇ ਨਾ ਪਿਓਾਂ ਨੂੰ ਪੁੱਤਾਂ ਦਾ ਆ, ਪਿਓਾਂ ਨੂੰ ਫਿਰ ਵੀ ਪੁੱਤਾਂ ਦਾ ਹੋਊਗਾ ਪਰ ਪੁੱਤਾਂ ਨੂੰ ਪਿਓਾਂ ਦਾ ਨਹੀਂ ਹੈਗਾ। ਪਰ ਜੇ ਵੇਖੀਏ ਜਿੱਦਾਂ ਆਪਾਂ ਖਬਰਾਂ ਪੜ੍ਹਦੇ ਰਹਿੰਦੇ ਹਾਂ, ਕਿਤੇ ਪੁੱਤ ਨੇ ਪਿਓ ਨੂੰ ਮਾਰਤਾ ਅਤੇ ਕਿਤੇ ਪਿਓ ਨੇ ਪੁੱਤ ਨੂੰ ਮਾਰਤਾ, ਪੈਸੇ ਕਰਕੇ ਆਮ ਹੀ ਖਬਰਾਂ ਚੱਲਦੀ ਰਹਿੰਦੀਆਂ, ਕੁਛ ਨਾ ਕੁਛ ਇਹੋ ਜਿਹਾ ਆਉਂਦਾ ਹੀ ਰਹਿੰਦਾ, ਹੈ ਨਾ, ਪਰ ਉਹ ਆਪਣਾ ਅਸਲੀ ਪਿਓ ਆਪਣਾ ਉਹ ਆ, ਉਹਨੂੰ ਆਪਣੀ ਫਿਕਰ ਆ, ਹੈ ਨਾ, ਉਹ 'ਤੇ ਯਕੀਨ ਰੱਖੋ, ਸਬਰ ਕਰੋ ਅਤੇ ਤੁਹਾਨੂੰ ਭੁੱਖੇ ਨਹੀਂ ਮਰਨ ਦਿੰਦਾ, ਉਹਦੇ ਘਰ ਜਾਇਆ ਕਰੋ, ਠੀਕ ਹੈ, ਲੈ ਕੇ ਚੱਲੋ ਤੇ ਚਲੀ। ਮੈਂ ਵੀ ਮਿੱਤਰਾ ਗੁੱਡ ਨਾਈਟ, ਗੁੱਡ ਨਾਈਟ ਕਾਹਦੀ, ਮੈਂ ਹੁਣ ਜਾ ਕਰਨਾ ਵਲੋਗ ਐਡਿਟ, ਮਿਲਦੇ ਹਾਂ ਤੁਹਾਨੂੰ ਨਵੇਂ ਵਲੋਗ ਦੇ ਨਾਲ, ਘੈਂਟ ਜਿਹਾ ਵਲੋਗ ਲੈ ਕੇ ਆਉਂਦੇ ਤੁਹਾਡੇ ਵਾਸਤੇ, ਬਾਕੀ ਵਿਹਲੇ ਹਾਂ, ਪਿੰਡ ਜਾਂਦੇ ਹਾਂ ਜਾਂ ਇੱਥੇ ਸੌਂਦੇ ਹਾਂ, ਇਹ ਤਾਂ ਹੁਣ ਰੱਬ ਹੀ ਜਾਣਦਾ, ਜਾ ਕੇ ਮੈਨੂੰ ਇਹ ਨੀਂਦ ਨਹੀਂ ਆਉਂਦੀ,
टाइम हो गया 4 बज गए फिर मैं ब्लॉग एडिट करूँगा मैं 5:30 होने तो 5:30 बजे यार होना दिल किया पिंड जाने का आप उठ के तुर पैना नहीं तो फिर सौ जाएंगे उठा 11-12 बजे ठीक है बाय बाय जिहड़े भरा नवें अपने चैनल पर आए चैनल में सबसक्राइब कर दौ लाइक कर दौ तो जाते जाते घंट जहा कमेंट कर दौ बाय बाय।